ਤੁਸੀਂ ਜੋ ਛੱਤੀਸਗੜ੍ਹ 'ਚ ਰਹਿੰਦੇ ਸੀਗੇ, ਕੋਈ ਤੁਹਾਨੂੰ ਚੈਲੰਜਸ ਫੇਸ ਕਰਨੇ ਪਏ? ਵਾਈ ਡੂ ਵੀ ਥਿੰਕ ਅਬਾਊਟ ਦੈਟ ਕਿ ਜੇ ਅੰਮ੍ਰਿਤ ਨਹੀਂ ਛਕਿਆ ਜਾਂਦਾ ਤਾਂ ਕੋਈ ਗੱਲ ਨਹੀਂ। ਇਟਸ ਸੈਡ ਕਿ ਸੋਸਾਇਟੀ ਦੇ ਵਿੱਚ ਕੁੜੀ ਹੋ ਕੇ ਕੁੜੀਆਂ ਨਹੀਂ ਸਪੋਰਟ ਕਰਦੀਆਂ। ਤੇ ਦੇ ਥਾਟ ਕਿ ਮੈਂ ਗੁਰੂ ਘਰ ਦੇ ਵਿੱਚ ਕੁੜੀ ਹੋ ਕੇ ਭਾਂਡੇ ਨਹੀਂ ਧੋ ਸਕਦੀ ਲੇਟ ਨਾਈਟ ਤੱਕ, ਇਟਸ ਨਾਟ ਸੇਫ। ਤੁਸੀਂ ਹਿੰਦੀ ਬੋਲ ਸਕਦੇ ਹੋ, ਇਟਸ ਓਕੇ। ਮੈਨੂੰ ਬਹੁਤ ਵੱਡੀ ਪ੍ਰੋਬਲਮ ਸੀ। ਹੁਣ ਪਾਠ ਕਰਨਾ ਹੈ ਤੇ ਹੁਣ ਪੰਜਾਬੀ ਪੜ੍ਹਨੀ ਤੇ ਹਿੰਦੀ ਗੁਟਕੀਆਂ ਨਾਲ ਪਾਠ ਕਰਨਾ ਹੈ। ਗੁਰੂ ਮਹਾਰਾਜ ਆਪਣਿਆਂ ਨੂੰ ਕਿੰਨੀਆਂ ਲੈਂਗੁਏਜ ਆਉਂਦੀਆਂ ਸੀਗੀਆਂ। ਹੁਣ ਜੇ ਆਪਾਂ ਕਹੀਏ ਕਿ ਇਕੱਲੀ ਤੁਸੀਂ ਪੰਜਾਬੀ ਪੜ੍ਹ ਕੇ ਬੋਲ ਕੇ ਹੀ ਗੁਰੂ ਨਾਲ ਜੁੜ ਸਕਦੇ ਹੋ, ਇੱਦਾਂ ਨਹੀਂ ਹੁੰਦਾ। ਜਦੋਂ ਤੁਸੀਂ ਫਿਟਨੈਸ ਜਰਨੀ ਸ਼ੁਰੂ ਕਰਦੇ ਹੋ, does that affect your cycle or what it does? I've trained a lot of ladies since they started doing physical activities, started moving, eating good. They were not having their periods at all and they started getting it back. ਤੁਸੀਂ as a student ਆਏ ਸੀ ਕੈਨੇਡਾ, ਸਟੂਡੈਂਟ ਲਾਈਫ ਇੰਨੀ ਸੌਖੀ ਨਹੀਂ ਹੈਗੀ। Oh my god, no. I get emotional when I talk about that. And I know you've been through a lot. My first job was in a restaurant. I went with like a scarf on my head. Like, unfortunately, you're not hired because you don't present yourself as we need it. So I never thought कि मैं यार मेरे बारे की सोचते होने लोग, like ऐदा जे सोचना सीगा ਤਾਂ ਗੁਰੂ ਸਾਹਿਬ ਤੇ ਉਹਨਾਂ ਦੇ ਬੱਚੇ ਜਿਹੜੇ ਇੰਨੇ ਛੋਟੇ ਸੀਗੇ ਜਿਹੜੇ ਸ਼ਹੀਦ ਹੋ ਗਏ, ਉਹ ਵੀ ਸੋਚ ਸਕਦੇ ਸੀ ਕਿ ਉਹਨਾਂ ਨੂੰ ਕਿਹੜੇ ਲਾਲਚ ਨਹੀਂ ਦਿੱਤੇ ਗਏ। ਆਪਣੀ ਆਇਡੈਂਟੀਟੀ ਤਾਂ ਹੋਲਡ ਕਰ ਸਕਦੇ ਹਾਂ। ਗਲਤੀਆਂ ਸਾਰਿਆਂ ਦੇ ਵਿੱਚ ਹੁੰਦੀ ਆ, ਕੋਈ ਵੀ 100% ਪਰਫੈਕਟ ਨਹੀਂ ਹੁੰਦਾ, ਤਾਂ ਹੀ ਆਪਾਂ ਇਨਸਾਨ ਆ। Can you please do me a favor and subscribe our channel? ਕਿਉਂਕਿ ਜਿੱਡਾ ਵੱਡਾ ਆਪਣਾ ਚੈਨਲ ਹੋਊਗਾ ਓਡਾ ਵੱਡਾ ਆਪਾਂ ਗੈਸਟ ਬੁਲਾ ਸਕਦੇ ਹਾਂ। ਭੈਣ ਅੰਸ਼ਦੀਪ ਕੌਰ ਦੇ ਨਾਲ ਅੱਜ ਆਪਾਂ ਪੋਡਕਾਸਟ ਰਿਕਾਰਡ ਕੀਤਾ। ਬਾਣੇ ਵਿੱਚ ਰਹਿ ਕੇ ਫਿਟਨੈਸ ਇੰਡਸਟਰੀ ਦੇ ਵਿੱਚ ਕੰਮ ਕਰਨਾ ਤੇ ਪਾਵਰ ਲਿਫਟਿੰਗ ਕੰਪੀਟੀਸ਼ਨ 'ਚ ਕੰਪੀਟ ਕਰਨ ਦੇ ਵਿੱਚ ਜਿਹੜੀਆਂ ਅੜਚਣਾਂ ਆਉਂਦੀਆਂ ਨੇ, ਜਾਂ ਫਿਰ ਬਾਣੇ 'ਚ ਰਹਿ ਕੇ ਵਰਕਆਊਟ ਕਰਨਾ, ਜਾਂ ਬਾਡੀ ਨੂੰ ਕਿੱਦਾਂ ਤੁਸੀਂ ਮੇਨਟੇਨ ਕਰ ਸਕਦੇ ਹੋ ਵੈਜੀਟੇਰੀਅਨ ਡਾਈਟ ਲੈਂਦੇ ਹੋਏ, ਇਹੋ ਜਿਹੇ ਕਈ ਟੌਪਿਕ ਦੇ ਉੱਤੇ ਅੱਜ ਸਾਡੀ ਗੱਲ ਹੋਈ। ਪਿਓਰ ਇੰਸਪੀਰੇਸ਼ਨ ਨਿਕਲ ਕੇ ਆਉਂਦੀ ਆ ਜਦੋਂ ਮੈਂ ਭੈਣ ਦੇ ਨਾਲ ਬਹਿ ਕੇ ਗੱਲ ਕਰਦਾ ਪਿਆ ਸੀਗਾ। ਬੜੇ ਟੱਚੀ ਤੇ ਇਮੋਸ਼ਨਲ ਸਟੋਰੀਜ਼ ਵੀ ਭੈਣ ਨੇ ਸ਼ੇਅਰ ਕੀਤੀਆਂ ਸਾਡੇ ਨਾਲ, ਜਿਹੜੀਆਂ ਦੇਖ ਕੇ ਆਮ ਪ੍ਰੀਟੀ ਸ਼ੋਰ ਤੁਹਾਨੂੰ ਜ਼ਰੂਰ ਵੈਲਿਊ ਤੇ ਮੋਟੀਵੇਸ਼ਨ ਮਿਲੂਗੀ। ਜੇ ਮਿਲੀ ਦੈਨ ਪਲੀਜ਼ ਸ਼ੇਅਰ ਦਿਸ ਪੋਡਕਾਸਟ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਕਿ ਕਿਹੜੀ ਚੀਜ਼ ਤੁਹਾਨੂੰ ਵਧੀਆ ਲੱਗੀ ਤੇ ਕਿਹੜੀ ਚੀਜ਼ ਨਹੀਂ ਵਧੀਆ ਲੱਗੀ, ਉਹ ਵੀ ਦੱਸਿਓ ਤਾਂ ਕਿ ਅਸੀਂ ਇੰਪਰੂਵ ਕਰ ਸਕੀਏ। ਕਿਉਂਕਿ ਤੁਹਾਡੀ ਫੀਡਬੈਕ ਦੇ ਨਾਲ ਸਾਨੂੰ ਹੱਲਾਸ਼ੇਰੀ ਮਿਲਦੀ ਆ ਟੂ ਬ੍ਰਿੰਗ ਆਊਟ ਪੰਜਾਬੀ ਕੰਟੈਂਟ in better video and audio experience. So please enjoy this podcast with ਭੈਣ ਅੰਸ਼ਦੀਪ ਕੌਰ। ਤੁਸੀਂ ਜੋ ਛੱਤੀਸਗੜ੍ਹ 'ਚ ਰਹਿੰਦੇ ਸੀਗੇ, ਉੱਥੇ ਬਾਣਾ ਮੇਨਟੇਨ ਕਰਨਾ ਕਿੰਨਾ ਕੁ ਸੌਖਾ ਸੀਗਾ, ਜਾਂ ਫਿਰ ਕੋਈ ਤੁਹਾਨੂੰ ਚੈलेंजेस फेस करने पे? स्टार्टिंग में जब मैंने लाइक डिसीजन लिया था कि मैंने अमृत छकना है, was definitely hard in the sense कि जो ग्रैंड पेरेंट्स थे, दे आर लाइक यू आर अ गर्ल कि आगे जाके तेरे को प्रॉब्लम्स आएंगी। आई वॉज 10 years old. आई एम लाइक आई डोंट नो क्या प्रॉब्लम्स आएंगी। दे वर नॉट क्लियर विथ मी, बट देर लाइक प्रॉब्लम्स आएंगी तेरे तो कंटिन्यू नहीं होना। बट मेरी मॉम ने मेरा साथ दिता एंड देन आई टुक द बाणा एंड अमृत लिया। तो उस तो बाद आई डोंट थिंक सो आई हैड फेस्ड एनी प्रॉब्लम बिकॉज आई नेवर टोल्ड माई सेल्फ कि I had an option कि मैं नहीं कर पाऊँगी, तो it's okay. I always told myself कि this is something I have to do it. जे कंपेयर करिए, जे कोई हिंदू होंदा है, कोई मुस्लिम होंदे है, if they are told to do something, they don't like कि जे नहीं होंदा तो कोई गल नहीं। Why do we think about that कि जे अमृत नहीं छकिया जांदा तो कोई गल नहीं? Why can't every single one had that? I know उन्हां दी किरपा हुंदी आ, बट वाई डोंट वी मेक अवर माइंड दैट कि ਆਪਾਂ ਸਾਰੇ ਕਰ ਸਕਦੇ ਹਾਂ? ਕਿਉਂਕਿ ਇੱਕ ਵਾਰੀ ਸੋਚ ਕੇ ਨਹੀਂ ਹੁੰਦੀ ਚੀਜ਼ਾਂ, ਸੋਚ ਕੇ ਦੈਨ ਮੈਨੀਫੈਸਟ, ਯੂ ਸੋਚੀ ਜਾਓ, ਜਿੱਦ ਹੋਣੀ ਚਾਹੀਦੀ ਹੈ। ਸੋਚੇ ਸੋਚ ਨਾ ਹੋਈ ਹੈ, ਐਗਜ਼ੈਕਟਲੀ ਯਾ ਜਿੱਦ ਹੋਣੀ ਚਾਹੀਦੀ ਅੰਦਰ। ਤੇ ਕੋਈ ਵੀ ਪ੍ਰੋਬਲਮ ਹੋਵੇ, ਜਿੱਦ ਹੋਵੇ, ਕਿਤੇ ਵੀ ਹੋਵੋ, ਕਰ ਸਕਦੇ ਹਾਂ। ਦੈਟਸ ਵਾਟ ਆਈ ਥਿੰਕ। ਤੇ ਜਿਹੜੀ ਪ੍ਰੋਬਲਮਸ ਹੈ ਜ਼ਿਆਦਾਤਰ ਫੇਸ ਕੀਤੀਆਂ ਉਹ ਸੀਗੀ, ਅਗੇਨ ਇਟਸ ਸੈਡ ਕਿ ਸੋਸਾਇਟੀ ਦੇ ਵਿੱਚ ਕੁੜੀ ਹੋ ਕੇ ਕੁੜੀਆਂ ਨਹੀਂ ਸਪੋਰਟ ਕਰਦੀਆਂ। ਲਾਈਕ ਇਟਸ ਨਾਟ ਲਾਈਕ 100% ਬਟ ਮੋਸਟਲੀ। ਸੋ ਮੈਨੂੰ ਸਭ ਤੋਂ ਜ਼ਿਆਦਾ ਜਿਹੜੀ ਆਂਟੀਆਂ ਹੁੰਦੀਆਂ ਸੀਗੀਆਂ, ਸੌਰੀ ਟੂ ਸੇ ਬਟ ਯਾ, ਉਹਨਾਂ ਤੋਂ ਸਭ ਤੋਂ ਜ਼ਿਆਦਾ ਮੈਨੂੰ ਜਜਮੈਂਟਸ ਮਿਲਦੀਆਂ ਸੀਗੀਆਂ। ਜੇ ਮੈਂ ਗੁਰੂ ਘਰ ਜਾਣਾ ਆ, ਮੈਂ ਸੇਵਾ ਕਰਨੀ, ਜਿਵੇਂ ਮੈਂ ਭਾਂਡੇ ਧੋਣੇ ਆ,
ਕੋਈ ਰਾਤ ਦਾ ਸਮਾਗਮ ਹੈ, ਮੈਂ ਲੇਟ ਤੱਕ ਜੇ ਧੋਣਾ ਚਾਹੁੰਦੀ ਹਾਂ, ਨਾਟ ਅਲਾਊਡ। ਸੋ ਦੇ ਥਾਟ ਕਿ ਮੈਂ ਗੁਰੂ ਘਰ ਦੇ ਵਿੱਚ ਕੁੜੀ ਹੋ ਕੇ ਭਾਂਡੇ ਨਹੀਂ ਧੋ ਸਕਦੀ ਲੇਟ ਨਾਈਟ ਤੱਕ, ਇਟਸ ਨਾਟ ਸੇਫ। ਦੇ ਮਾਈਟ ਬੀ ਰਾਈਟ, ਬਟ ਵਾਈ ਆਰ ਯੂ ਨਾਟ ਐਕਸਪਲੇਨਿੰਗ ਮੀ ਕਿ ਇੱਕ ਬੱਚੀ ਹਾਂ ਮੈਂ, ਲਾਈਕ ਮੈਨੂੰ ਸਮਝਾਓ ਕਿ ਕਿਉਂ। ਨੈਵਰ ਡਿਡ ਦੈਟ। ਆਈ ਯੂਜ਼ ਟੂ ਪਾਰਟੀਸਿਪੇਟ ਲਾਈਕ ਕੀਰਤਨ, ਸਿੱਖਣਾ ਆ, ਕਰਨਾ ਆ, ਨਹੀਂ ਇਟਸ ਓਕੇ, ਰੋਜ਼ ਨਹੀਂ ਜਾਣਾ ਹੈਗਾ, ਨਾਲ ਚੱਲੋ, ਐਕਸਟਰਾ ਨਹੀਂ ਰੁਕਣਾ ਹੈਗਾ। ਸੋ ਦੋਜ਼ ਵਰ ਦ ਪ੍ਰੋਬਲਮਸ ਆਈ ਫੇਸਡ, ਬਟ ਓਵਰ ਟਾਈਮ ਆਈ ਸੌ ਕਿ ਜਦ ਮੈਂ ਵੱਡੀ ਹੋਈ ਕਿ ਕਿਉਂ ਇਹ ਚੀਜ਼ਾਂ ਹੈਗੀਆਂ ਸੋਸਾਇਟੀ ਦੇ ਵਿੱਚ। ਮੈਂ ਜਿੱਥੋਂ ਆ ਉੱਥੇ ਫਿਰ ਵੀ ਵੀ ਆਰ ਇਨ ਲਾਈਕ ਅ ਸੇਫਰ ਇਨਵਾਇਰਮੈਂਟ, ਉतना ਜ਼ਿਆਦਾ ਨਹੀਂ ਹੈਗਾ। ਕਿੰਨੇ ਕੁ ਲੋਕਾਂ ਨੂੰ ਤੁਸੀਂ ਜਾਣਦੇ ਹੋ ਆਲੇ ਦੁਆਲੇ ਜਿਨ੍ਹਾਂ ਨੂੰ ਡਾਇਬਟੀਜ਼ ਅਤੇ ਕੋਲੈਸਟਰੋਲ ਲੈਵਲ ਕੰਟਰੋਲ 'ਚ ਨਹੀਂ ਹੈਗੇ? ਲਾਸਟ 6 ਮਹੀਨਿਆਂ ਦੇ ਵਿੱਚ ਐਵਰੇਜਲੀ 4 ਤੋਂ ਲੈ ਕੇ 8 ਵੀਕਾਂ ਦੇ ਵਿੱਚ 10 ਤੋਂ ਲੈ ਕੇ 25 ਪਾਊਂਡ ਲੂਜ਼ ਕੀਤਾ ਮੇਰੇ ਕਲਾਇੰਟਸ ਨੇ, ਅਤੇ ਰਿਵਰਸ ਕੀਤੀ ਆ ਡਾਇਬਟੀਜ਼ ਅਤੇ ਕੋਲੈਸਟਰੋਲ ਲੈਵਲ ਵੀ ਕੰਟਰੋਲ ਕੀਤੇ ਆ। ਜਿਹੜਾ ਐਕਸਟਰਾ ਵੇਟ ਬਾਡੀ 'ਤੇ ਚੱਕੀ ਫਿਰਦੇ ਹੋ ਐਂਡ ਯੂ ਆਰ ਹੈਵਿੰਗ ਹਾਰਡ ਟਾਈਮ ਬਰਨਿੰਗ ਦੈਟ ਫੈਟ, like my clients, if you want to have a better lifestyle without sacrificing the food you like, email me at ironjeet1@gmail.com so you can start transforming your body for a better life and better mind. Back to the podcast. But still, ਤੁਸੀਂ ਹਿੰਦੀ ਬੋਲ ਸਕਦੇ ਹੋ, it's okay. I know it mix ਹੋ ਜਾਂਦਾ ਕਿਉਂਕਿ ਤੁਸੀਂ ਪੰਜਾਬੀ। No, it's okay. ਤੁਸੀਂ ਹਿੰਦੀ environment 'ਚ ਰਹੇ ਹੋ, like ਹਿੰਦੀ ਬੋਲ ਸਕਦੇ ਹੋ, it's okay. Okay, fine. तो जाना सीखना चाहती हूँ, गतका करना चाहती हूँ, बट लड़की है तो जस्ट डू इट, थोड़ा सा करो, दैट्स इट, कम बैक। मतलब यू कैन नॉट एक्सेल इन दोज थिंग्स जो मुंडे कर रहे हैं। लाइक ये चीज़ मैं बचपन तो देखी, सो दैट वाज माई बिगेस्ट लाइक चैलेंज बोल सकते हैं। फिर जिथे आप रहने उत्थे मोस्टली सारे हिंदू आ, राइट, आले दुआले सारे, तो मैं दुमाला सीखना चाਹੁੰਦੀ ਹਾਂ, ਅਤੇ ਹੁਣ ਕਿਵੇਂ ਸਿੱਖਾਂ, ਇਹ ਥੋੜ੍ਹੀ ਜਿਹੀ ਪ੍ਰੋਬਲਮ ਆਈ। ਅਤੇ ਪੰਜਾਬੀ ਨਹੀਂ ਜਮਾਂ ਮੈਨੂੰ ਆਉਂਦੀ ਸੀ, ਮੈਂ ਕੈਨੇਡਾ ਆ ਕੇ ਸਿੱਖੀ ਆ ਕੰਮ ਕਰਕੇ ਪੰਜਾਬੀਆਂ ਨਾਲ। ਸੋ ਇਹ ਇੱਕ ਮੈਨੂੰ ਬਹੁਤ ਵੱਡੀ ਪ੍ਰੋਬਲਮ ਸੀ। ਹੁਣ ਪਾਠ ਕਰਨਾ ਹੈ ਅਤੇ ਹੁਣ ਪੰਜਾਬੀ ਪੜ੍ਹਨੀ ਅਤੇ ਹਿੰਦੀ ਗੁਟਕੇ ਨਾਲ ਪਾਠ ਕਰਨਾ ਹੈ। ਪਰ ਮੇਰੀ ਮੰਮੀ ਨੇ ਬਹੁਤ ਸਾਥ ਦਿੱਤਾ, ਸੋ ਮੰਮੀ ਨੂੰ ਸੁਣ ਕੇ ਹੀ ਮੈਂ ਮੋਸਟਲੀ ਚੀਜ਼ਾਂ ਸਿੱਖੀਆਂ ਹੈ, ਅਤੇ ਮੇਰੀ ਨਾਨੀ ਜੀ। ਸੋ ਦੀਸ ਟੂ ਵਰ ਲਾਈਕ ਕਿ ਮੇਰੇ ਸਭ ਤੋਂ ਬੜੇ ਸਪੋਰਟ ਸੀਗੇ, ਜਿਹਦੇ ਕਰਕੇ ਮੈਂ ਅੱਜ ਇੱਦਾਂ ਦੀ ਹੈਗੀ। ਲੈਂਗੁਏਜ ਨਹੀਂ ਬੈਰੀਅਰ ਹੁੰਦਾ ਕਿਸੇ ਵੀ ਕਹਿ ਲਓ ਸਪਿਰਿਚੁਅਲਨੈਸ ਜਾਂ ਰਿਲੀਜਨ ਦੇ ਲਈ, ਕਿਉਂਕਿ ਤੁਹਾਡੇ ਤੋਂ ਪਹਿਲਾਂ ਗੁਰੂ ਰਤਨਵੀਰ ਆਇਆ ਸੀਗਾ, ਉਹ ਇੰਗਲਿਸ਼ ਆ, ਉਹ ਸਾਰਾ ਕੁਛ ਇੰਗਲਿਸ਼ ਪੜ੍ਹਦੇ ਆ, ਰਾਈਟ। ਹੁਣ ਤੁਹਾਡੀ ਹਿੰਦੀ ਆ। ਗੁਰੂ ਮਹਾਰਾਜ ਆਪਣਿਆਂ ਨੂੰ ਕਿੰਨੀਆਂ ਲੈਂਗੁਏਜ ਆਉਂਦੀਆਂ ਸੀਗੀਆਂ, ਰਾਈਟ। ਹੁਣ ਜੇ ਆਪਾਂ ਕਹੀਏ ਕਿ ਇਕੱਲੀ ਤੁਸੀਂ ਪੰਜਾਬੀ ਪੜ੍ਹ ਕੇ ਬੋਲ ਕੇ ਹੀ ਗੁਰੂ ਨਾਲ ਜੁੜ ਸਕਦੇ ਹੋ, ਇੱਦਾਂ ਨਹੀਂ ਹੁੰਦਾ, ਰਾਈਟ। ਤੁਹਾਡੀ ਸ਼ਰਧਾ ਹੋਣੀ ਚਾਹੀਦੀ ਆ। ਲੈਂਗੁਏਜ ਕੀ, ਹੁਣ ਗੋਰੇ ਵੀ ਆ ਕਈ, ਉਹ ਵੀ ਸਿੱਖੀ ਨਾਲ ਜੁੜੇ ਹੋਏ ਆ, ਰਾਈਟ। ਹੁਣ ਕਈਆਂ ਨੂੰ ਨਹੀਂ ਪੂਰੀ ਗੁਰਮੁਖੀ ਆਉਂਦੀ, ਸੋ ਆਈ ਡੋਂਟ ਥਿੰਕ ਇਸ ਚੀਜ਼ ਨੂੰ ਲੈ ਕੇ ਜੱਜ ਕਰਨਾ ਚਾਹੀਦਾ। ਬਾਕੀ ਜਿਹੜੀ ਰਹਿ ਗਈ ਗੱਲ ਆਂਟੀਆਂ ਵਾਲੀ, ਜਿਹੜੇ ਇਨਵਾਇਰਮੈਂਟ ਦੇ ਵਿੱਚ ਕੋਈ ਬੰਦਾ ਜਾਂ ਕੋਈ ਲੇਡੀ ਗਰੋ ਹੁੰਦੀ ਆ, ਉਹਦੀ ਮੈਂਟੈਲਿਟੀ ਉੱਦਾਂ ਦੀ ਹੁੰਦੀ ਆ। ਹੁਣ ਜਿਹੜੇ ਇਨਵਾਇਰਮੈਂਟ 'ਚ ਤੁਸੀਂ ਗਰੋ ਹੋ ਰਹੇ ਹੋ, ਤੁਸੀਂ ਇਹ ਚੀਜ਼ਾਂ ਫੇਸ ਕੀਤੀਆਂ। ਕੱਲ੍ਹ ਕੋਈ ਕੁੜੀ ਗੁਰਸਿੱਖ ਬਣਨਾ ਚਾਹੁੰਦੀ ਆ, ਰਾਈਟ, ਅਤੇ ਉਹ ਦੇਖ ਰਹੀ ਆ ਤੁਹਾਨੂੰ, ਅਤੇ ਤੁਸੀਂ ਸਲਾਹ ਦਿਓਗੇ ਜਿਹੜੀਆਂ ਚੀਜ਼ਾਂ 'ਚੋਂ ਤੁਸੀਂ ਨਿਕਲਿਓ ਕਿ ਪੁੱਤ ਕੋਈ ਨਾ, ਬੀ ਪੋਜ਼ੀਟਿਵ, ਤੂੰ ਚੰਗੀ ਆ ਅੱਗੇ। ਹੁਣ ਜਿਹੜੀਆਂ ਆਂਟੀਆਂ ਨੇ ਤੁਹਾਨੂੰ ਸਲਾਹ ਦਿੱਤੀ, ਉਹਨਾਂ ਦਾ ਬਚਪਨ ਉਹਨਾਂ ਦੀ ਗੱਲਾਂ 'ਚੋਂ ਦਿਖਦਾ, ਉਹ ਆਪ ਇਨਸਿਕਿਉਰਿਟੀ 'ਚੋਂ ਨਿਕਲੀਆਂ ਹੁੰਦੀਆਂ ਨੇ, ਅਤੇ ਉਹ ਆਪ ਇਨਸਿਕਿਉਰ ਹੁੰਦੀਆਂ ਨੇ, ਅਤੇ ਉਹ ਦੂਜੇ ਨੂੰ ਵੀ ਥੱਲੇ ਲਾਉਣ ਦੀ ਕੋਸ਼ਿਸ਼ ਕਰਦੀਆਂ ਨੇ। ਸੋ ਇਹੋ ਜਿਹੇ ਬੰਦਿਆਂ ਨੂੰ ਇਗਨੋਰ ਕਰਨਾ ਚਾਹੀਦਾ। ਇਹਨਾਂ ਨੂੰ ਮੇਰੇ ਹਿਸਾਬ ਨਾਲ ਪਰਮੇਸ਼ਵਰ ਵਾਲੇ ਵਰਮਾ ਭਾਜੀ ਨਾਲ ਵੀ ਮੈਂ ਗੱਲ ਕਰਦਾ ਪਿਆ ਸੀਗਾ ਕਿ ਨੈਗੇਟਿਵਿਟੀ ਆ ਜਿਹੜੀ, ਉਹ ਸੀਡ ਹੈ ਇੱਕ, ਰਾਈਟ। ਪੋਜ਼ੀਟਿਵਿਟੀ ਵੀ ਇੱਕ ਸੀਡ ਆ। ਹਰ ਕੋਈ ਬੰਦਾ ਐਵਰੀਡੇ ਤੁਹਾਡੇ ਵੱਲੋਂ ਸੀਡ ਸਿੱਟਦਾ। ਤੁਸੀਂ ਕਿਹੜੇ ਦਾਣੇ ਨੂੰ ਪਾਣੀ ਦੇ ਕੇ ਉਹਦਾ ਬੂਟਾ ਬਣਾਉਣਾ, ਇਹ ਤੁਹਾਡੇ 'ਤੇ ਆ, ਰਾਈਟ। ਹੁਣ ਤੁਸੀਂ ਨੈਗੇਟਿਵਿਟੀ, ਹਾਏ ਮੈਨੂੰ ਕਿਉਂ ਕਹਿਤਾ, ਆਮ ਟੈਲਿੰਗ ਯੂ, ਹਾਏ ਮੈਨੂੰ ਉਹਨੂੰ ਕਿਉਂ ਕਹਿਤਾ, ਆਮ ਟੈਲਿੰਗ ਹਿਮ ਵਾਈ, ਉਹਨੇ ਮੈਨੂੰ ਕਿਉਂ ਕਹਿਤਾ, ਆਮ ਟੈਲਿੰਗ 10 ਰੁਪਏ। ਸੋ ਉਹ ਚੀਜ਼ ਨੂੰ ਤੁਸੀਂ ਕਿੰਨਾ ਕਦੋਂ ਕਰ ਲਿਆ। ਜੇ ਤੁਸੀਂ ਉਹਦੇ ਬਾਰੇ ਵਿਚਾਰ ਹੀ ਨਹੀਂ ਕੀਤੀ, ਤੇ ਚੱਲ ਬੜਾ ਨਾਟ ਵਰਥ ਮਾਈ ਟਾਈਮ। ਸੋ ਹੁਣ ਤੁਸੀਂ ਐਜ਼ ਅ ਫੀਮੇਲ ਫਿਟਨੈਸ ਟ੍ਰੇਨਰ ਕੰਮ ਕਰਦੇ ਹੋ, ਰਾਈਟ। ਹੁਣ ਕਈ ਕੁੜੀਆਂ ਕਹਿ ਲਓ ਆਪਣੀਆਂ ਇਨਸਿਕਿਉਰ ਹੁੰਦੀਆਂ ਨੇ, ਕਿਉਂਕਿ ਉਹਨਾਂ ਦੀ ਬਾਡੀ ਜਿਹੜੀ ਆ ਆਊਟ ਆਫ ਸ਼ੇਪ ਹੁੰਦੀ ਆ, ਫੈਟ ਹੁੰਦੀਆਂ ਨੇ, ਮੁੰਡੇ ਵੀ ਫੈਟ ਹੁੰਦੇ ਨੇ, ਰਾਈਟ। ਬਟ ਮੈਂ ਸਪੈਸੀਫਿਕਲੀ ਕੁੜੀਆਂ ਬਾਰੇ ਹੀ ਗੱਲ ਕਰਨਾ ਚਾਹੁੰਦਾ ਵਾਂ ਕਿ ਉਹਨਾਂ ਨੂੰ ਸੰਗ ਆਉਂਦੀ ਆ ਬਹੁਤ,
ਕਿ ਅਸੀਂ ਜਿਮ ਜਾਵਾਂਗੀਆਂ ਸਾਡਾ ਮਜ਼ਾਕ ਉੱਡੂਗਾ ਜਾਂ ਫਿਰ ਲੋਕੀ ਸਾਡੇ ਬਾਰੇ ਗੱਲਾਂ ਕਰਨਗੇ ਕਿ ਉਹ ਕੋਈ ਦੇਖਦਾ ਵੀ ਨਹੀਂ ਹੁੰਦਾ ਤੁਹਾਡੇ ਵੱਲ, ਪਰ ਤੁਸੀਂ ਇੰਨਾ ਇਨਸਿਕਿਉਰ ਫੀਲ ਕਰਦੇ ਹੋ ਕਿ ਜਿਮ 'ਚ ਤਾਂ ਸਾਰਿਆਂ ਦੇ ਐਬਸ ਹੁੰਦੇ ਆ, ਜਿਮ 'ਚ ਤਾਂ ਸਾਰਿਆਂ ਦੇ ਡੋਲੇ ਹੁੰਦੇ ਆ, ਹਰ ਕੋਈ ਜਿਮ 'ਚ ਜਾ ਕੇ ਘੈਂਟ ਹੀ ਹੁੰਦਾ ਹੈ ਨਾ। ਸੋ ਤੁਸੀਂ ਕਲਾਇੰਟ ਆਉਂਦੇ ਤੁਹਾਡੇ ਕੋਲ, ਹਾਊ ਡੂ ਯੂ address that insecurity in your client, and what suggestions you want to give it to somebody who is listening right now, wants to start working out but they have this insecurity? ਮੌਸਮ ਚੇਂਜ ਹੁੰਦੇ ਸਾਰੀ ਫਲੂ ਬੁਖਾਰ ਨੋਰਮਲ ਜਿਹੀਆਂ ਚੀਜ਼ਾਂ ਸੀਗੀਆਂ, ਧਿਆਨ ਨਾ ਮੇਰਾ ਵਰਕਆਊਟ 'ਚ ਲੱਗਦਾ ਹੁੰਦਾ ਸੀਗਾ, ਨਾ ਵਰਕ 'ਚ ਨਾ ਸਟੱਡੀ ਦੇ ਵਿੱਚ, ਜਿੰਨਾ ਚਿਰ ਨੈਚੁਰਲ ਸ਼ਿਲਾਜੀਤ ਲੈਣੀ ਸ਼ੁਰੂ ਨਹੀਂ ਕੀਤੀ। ਕਣਕ ਦੇ ਦਾਣੇ ਜਿੰਨੀ ਸਵੇਰੇ ਅਤੇ ਰਾਤ ਨੂੰ ਉਹਨੇ ਇਮਿਊਨ ਸਿਸਟਮ ਬੜਾ ਇੰਪਰੂਵ ਕੀਤਾ, ਸਲੀਪ ਬੜੀ ਇੰਪਰੂਵ ਕੀਤੀ, ਲਾਈਫ ਕਹਿ ਲਓ ਕਾਫੀ ਬੈਟਰ ਹੋਈ ਆ ਜਦੋਂ ਦੀ ਨੈਚੁਰਲ ਸ਼ਿਲਾਜੀਤ ਲੈਣੀ ਸ਼ੁਰੂ ਕੀਤੀ, ਅਤੇ ਕੋਈ ਇਹਦਾ ਸਾਈਡ ਇਫੈਕਟ ਵੀ ਨਹੀਂ ਹੈਗਾ। ਲਿੰਕ ਇਹਦਾ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ। ਯੂਜ਼ ਕੋਡ IRON10 for 10% off at checkout, and ਆਪਣਾ ਫੀਡਬੈਕ ਮੈਨੂੰ ਮੇਰੇ ਇੰਸਟਾਗ੍ਰਾਮ ਹੈਂਡਲ IRONJEET 'ਤੇ ਦੇਣਾ ਨਾ ਭੁੱਲਿਓ ਇੱਕ ਵਾਰੀ ਜਦੋਂ ਤੁਸੀਂ ਸ਼ਿਲਾਜੀਤ ਲੈਣੀ ਸ਼ੁਰੂ ਕੀਤੀ। Now back to the podcast. Okay, so this is very common, very common, including me. जब मैं first time start किया सीगा gym, I was maybe the worst one. Like कुड़ी होके जब मैं gym च जाना, I was super insecure कि मैनू किद्दां लोग देख रहे आ या की सोच रहे होने आ, ये तो exercise इदां ला रही आ, इन्हूं तो आंदा नहीं हैगा कुछ। But over time मैं चीज़ां सीखियां कि जिहड़े भी बंदे gym च आ रहे आ, they are at the end trying to get better in their own way, right? No one is perfect. But मैं इनू पुट्ठे पासे सोचती हूँ ज़्यादा कि gym should not be only there for like achieving a goal like losing or gaining, but think about your future self should thank you. जो तुसी आज कर रहे हो, थोड़ी अगे आने वाली जिहड़ी बॉडी होगी 5 साल च, 2 साल च, 10 साल च, वो तुहानूं थैंक करे कि हाँ शुक्र आ कि मैं उस टाइम जिम लाया ताकि मैं हुण ओहदा आनंद मान रही हाँ। Like it's not about looks a lot, it's more about how you feel. To me, no doubt I started to lose weight because I had a lot of bullying ki tu mundiyan wang lagdi hai, tu dumala pa ke pura munda lagdi hai. This is like the patent I have heard relatives to and like neighbors to सारे तो auntiyan keh de exactly. I was like, I used to see myself in the mirror when I was like teenager कि यार मैं मुंडा क्यों लगती हाँ, क्योंकि मेरे फेशियल हेयर आ, क्योंकि मैं धुमाला बनती हाँ, क्योंकि मैं गतका करना चाहती हाँ। लाइक वाई डू वी हैव दिस ਮੁੰਡਿਆਂ ਦਾ ਕੰਮ ਤੇ ਕੁੜੀਆਂ ਦਾ ਕੰਮ ਸੈਪਰੇਟ? ਲਾਈਕ ਸ਼ਹੀਦ ਇਕੱਲੇ ਸਿੰਘ ਨਹੀਂ ਸੀ ਹੋਏ, ਸਿੰਘਣੀਆਂ ਵੀ ਕਹਿੰਦੇ ਆ, ਸ਼ਹੀਦ ਸਿੰਘ ਤੇ ਸਿੰਘਣੀਆਂ। ਐਗਜ਼ੈਕਟਲੀ। ਸੋ ਗੱਤਕਾ ਸਿੱਖਣਾ ਸਿੰਘਣੀਆਂ ਨੂੰ ਵੀ ਚਾਹੀਦਾ, ਸਿੰਘਾਂ ਨੂੰ ਵੀ ਚਾਹੀਦਾ, ਰਾਈਟ? ਗੱਤਕਾ ਸਿੱਖਣ ਨਾਲ ਕੋਈ ਵੀ ਕੁੜੀ ਬੰਦਾ ਨਹੀਂ ਬਣਦੀ, ਰਾਈਟ? ਮੈਂਟੈਲਿਟੀ ਗੰਦੀ ਆ ਲੋਕਾਂ ਦੀ, ਇਹ ਚੀਜ਼ਾਂ ਨਹੀਂ। ਤੁਸੀਂ ਅਰਦਾਸ ਕਰਦੇ ਹੋ, ਬਾਣੀ ਪੜ੍ਹਦੇ ਹੋ, ਮਤਲਬ ਵੀ ਸਮਝਿਆ ਕਰੋ ਚੀਜ਼ਾਂ ਦੇ, ਰਾਈਟ? ਕੰਟੀਨਿਊ, ਸੌਰੀ। ਸੋ like I did faced a lot of judgments in कि तू इदां दिखदी हाँ, क्योंकि मेरा शरीर बचपन तो is not like I'm like a very slim build, like broad structure आ, उत्तों मैं दुमाला पाया था। like ਜਿਹੜੇ ਹਿੰਦੂ ਲੋਕ ਜਿਨ੍ਹਾਂ ਨੂੰ ਪਤਾ ਨਹੀਂ ਹੈ ਕਿ ਦੁਮਾਲਾ ਕੀ ਹੁੰਦਾ, ਦੇ ਇਹ ਲੜਕਾ ਹੈ ਕਿ ਲੜਕੀ ਹੈ, ਯੂ ਨੋ। ਤਾਂ ਉਹ ਭਾਵੇਂ ਉਸ ਟਾਈਮ ਉਹ ਛੋਟੀ ਜਿਹੀ ਗੱਲ ਸੀਗੀ, ਬਟ ਮੈਂ ਛੋਟੀ ਸੀਗੀ, ਸੋ ਮੈਨੂੰ ਸਮਝ ਨਹੀਂ ਸੀ ਇੰਨੀ। ਅਤੇ ਮੈਂ ਓਵਰ ਟਾਈਮ ਆਪਣੇ ਆਪ ਨੂੰ ਇੰਨਾ ਉਹ ਕੀਤਾ ਕਿ ਮੈਂ ਖਾਣਾ ਨਹੀਂ ਖਾਣਾ ਹੈਗਾ, ਮੈਂ ਫਾਸਟਿੰਗ ਕਰਾਂਗੀ, ਮੈਂ ਰਨਿੰਗ ਕਰਾਂਗੀ, ਲਾਈਕ ਮੈਂ ਸਲਿਮ ਹੋਣਾ। ਅਤੇ ਟਰਾਈਂਗ ਟੂ ਡੂ ਦੈਟ, ਬਿਕਮਿੰਗ like slimmest version of myself, which my body was not accepting. I got very irregular menstruations, like painful. I got a lot of acne, hair loss, क्योंकि my body was looking good but not feeling good. So मैं ये समझाना चाहती हूँ कुड़ियां नूं कि gym is not just to lose or gain. It's so much more about each time you do it, you never feel sad after you done it. If you're for that feeling, not just to like कि मैं चंगी लग रही हूँ, I achieve my goal, that's it, go home. No. So it should be more about a lifestyle than just how you look. And in terms of judgment, no one is perfect. Like literally I have seen people jacked, build in the gym, lifting like the most weight. But when it comes to knowledge and like techniques, they don't really know a lot, right? I'm not saying that they don't know anything, but don't judge people. Like that kahavat nahi hai ki jehdi never judge a book by its cover. It is
like 2000% true, because I have experienced those things. So yeah. How female body is different than a male body when it comes to losing fat? Okay, so ਸਭ ਤੋਂ ਪਹਿਲੀ ਚੀਜ਼ ਜਿਹੜੀ ਆ ਕਿ we are two different like people, and then different everything what's going on inside, hormonal wise especially. Like male ਦਾ ਜਿਹੜਾ circle ਆ, it's like a day long, right? Our circle is like up to like 28 days to maybe over 30 days depending on ਕਿ ਕਿੱਦਾਂ ਤੁਹਾਡੇ hormones ਆ. And for the function we have to do like the cycle, we need to hold that fat more than guys. Body composition ਸਾਡੀ need like ਸਾਡੀ body ਨੂੰ fat ਜ਼ਿਆਦਾ hold ਕਰਨ ਦੀ ਲੋੜ ਆ, otherwise will not function well as a female. ਕੁੜੀਆਂ ਦਾ body fat percentage normally ਜ਼ਿਆਦਾ ਹੁੰਦਾ, and majority of the ਕੁੜੀਆਂ ਆਪਣਾ body fat ਆ ਜਿਹੜਾ ਉਹ lower body ਦੇ ਵਿੱਚ hold ਕਰਦੀਆਂ ਨੇ, right? Yeah, definitely. So again we cannot compare them, but that doesn't mean ਕਿ ਜਿਹੜਾ ਉਹ ਕਰ ਰਹੇ ਆਪਾਂ ਉਹ ਨਹੀਂ ਕਰ ਸਕਦੇ. ਲੋਕ ਕਈ ਕਹਿੰਦੇ ਆ ਕੁੜੀਆਂ ਅਲੱਗ ਹੁੰਦੀਆਂ ਮੁੰਡੇ ਅਲੱਗ. Yeah, we are different, we are just biologically different but not mentally different. And ਕਿਉਂਕਿ ਸਾਨੂੰ ਵੀ same ਹੱਥ ਪੈਰ ਸਾਰਾ ਕੁਝ ਮਿਲਿਆ ਆ, we might not be as good as them, but I think girls are better than guys. ਮੇਰੀ ਵੀ ਇੱਕ ਕੁੜੀ ਆ, ਮੇਰੇ ਵੀ ਧੀ ਹੈਗੀ ਆ ਇੱਕ, right? It's not ਕਿ ਮੇਰੀ ਕੁੜੀ ਹੋ ਗਈ ਜਿਵੇਂ ਮੁੰਡਾ ਹੁੰਦਾ ਮੈਂ ਕੁਝ ਹੋਰ ਗੱਲ ਕਰਨੀ ਸੀ. No, I see my wife, I see my mom, right? ਜਿੰਨਾ ਸਹਿਣਸ਼ੀਲਤਾ ਇੱਕ ਕੁੜੀ 'ਚ ਹੁੰਦੀ ਆ, ਉਹ ਇੱਕ ਮੈਂ I lose really fast. My wife doesn't. ਜੇ ਕਹਿ ਲਓ ਮੈਂ ਆਪਣੇ ਵਰਗੀ ਹੀ ਕਿਸੇ ਕੁੜੀ ਨਾਲ ਵਿਆਹ ਕੀਤਾ ਹੁੰਦਾ, ਹੁਣ ਮੇਰਾ ਡਿਵੋਰਸ ਹੋਏ ਨੂੰ ਸਾਲ ਹੋਇਆ ਹੋਣਾ ਸੀ, ਰਾਈਟ? ਕੁੜੀਆਂ ਦੀ ਸਹਿਣਸ਼ੀਲਤਾ ਬਹੁਤ ਹੁੰਦੀ ਆ, ਐਂਡ ਜੇ ਕੋਈ ਕੁੜੀ ਸੋਚ ਲੈ ਮੈਂ ਕੋਈ ਚੀਜ਼ ਕਰਨੀ ਆ, ਕੋਈ ਨਹੀਂ ਰੋਕ ਸਕਦਾ. ਐਂਡ I see that's happening with my wife, ਕਿਉਂਕਿ she started working out when she first met me, and she squats more than a plate now. Okay, I'm not judging her with the plate, but the technique and everything we both talk about, you know, or ਮੈਨੂੰ ਵੀ ਕਦੇ ਕਦੇ critique ਕਰਦੀ ਹੈ. Yeah, being a mom and doing a job, a full-time job, and doing gym, and ਘਰ ਦਾ ਦੇਖਣਾ. And ਉਹ ਆਂਟੀ ਲੈਵਲ ਵਾਲੀ ਗੱਲ ਵੀ ਕਰਨੀ, ਦੈਨ ਉਹ ਕੁੜੀ ਲੈਵਲ ਵਾਲੀ ਗੱਲ ਤੇ ਵੀ ਜਾਣਾ, ਦੈਨ ਉਹ ਫਿਟਨੈਸ ਵਾਲੀ ਗੱਲ ਤੇ ਵੀ ਜਾਣਾ. ਉਹ ਲੈਵਲ ਮੇਨਟੇਨ ਕਰਨੇ ਤੇ ਦੂਜਿਆਂ ਨੂੰ ਨਾਲ ਪਿਕ ਕਰਨਾ. Yes, that's different. ਤੁਹਾਨੂੰ ਨੌਲੇਜ ਹੋਣੀ ਚੰਗੀ ਗੱਲ ਆ, ਪਰ ਨੌਲੇਜ ਤੁਸੀਂ ਕਿਸੇ ਦੇ ਮੂੰਹ ਤੇ ਰੱਬ ਕਰਦੇ ਹੋ ਕਿ ਦੇਖ ਸਾਨੂੰ ਹੈਗੀ ਆ ਤੈਨੂੰ ਨਹੀਂ ਹੈਗੀ, that does not make you a good man or a woman, right? Don't be a nice guy or a nice girl. Be a good man or a good woman. That's what we need. And I see a really good woman in you when I see you training, right? Because you hold your values, right? You maintain a certain energy which we can see through your videos and by yourself, right? Going back to your answer, fat ਜਿਹੜਾ ਆਪਾਂ ਗੱਲ ਕਰਦੇ ਪਏ ਸੀਗੇ. So also like ਜਿਵੇਂ ਆਪਾਂ ਜਿਹੜੀਆਂ ਜੇ ਕੁੜੀਆਂ ਇੰਡੀਆ ਤੋਂ ਹੋਣਗੀਆਂ ਜਾਂ ਵਰਲਡ ਦੇ ਕਿਸੇ ਵੀ ਪਾਰਟ ਤੋਂ ਹੋਣਗੀਆਂ, ਉਹ ਜਿੱਥੇ ਪਲੀ ਬੜੀਆਂ ਹੋਈਆਂ ਨੇ, ਜੇ ਜਿੱਦਾਂ ਦਾ ਫੂਡ ਖਾਧਾ ਆ ਬਚਪਨ ਤੋਂ, ਅਤੇ ਜੈਨੇਟਿਕਸ ਇਹ ਵੀ ਮੈਟਰ ਕਰਦੇ ਆ. ਇਟਸ ਨਾਟ ਜਸਟ ਕਿ ਜੇ ਮੈਂ ਚਾਹਵਾਂ ਕਿ ਮੈਂ 15% ਬੋਡੀ ਫੈਟ ਪਰਸੈਂਟੇਜ 'ਤੇ ਜਾਣਾ ਆ ਅਤੇ ਮੈਂ ਜਾ ਸਕਦੀ ਹਾਂ, ਮੈਂ ਮੇ ਵੀ ਜਾ ਸਕਦੀ ਹਾਂ, ਬਟ ਅਗੇਨ ਐਜ਼ ਆਈ ਸੈਡ ਕਿ ਆਈ ਵਾਜ਼ ਨਾਟ feeling good but looking good. So I always say that go for the feeling in the sense ki I'm having proper cycle, I'm having good skin, my hairs are nice, my mood is better, I'm more energetic, I'm more strong. That matters more than just losing fat or losing. ਕਿੰਨੇ ਕੁ ਲੋਕਾਂ ਨੂੰ ਤੁਸੀਂ ਜਾਣਦੇ ਹੋ ਆਲੇ ਦੁਆਲੇ ਜਿਨ੍ਹਾਂ ਨੂੰ ਡਾਇਬਟੀਜ਼ ਤੇ ਕੋਲੈਸਟਰੋਲ ਲੈਵਲ ਕੰਟਰੋਲ 'ਚ ਨਹੀਂ ਹੈਗੇ? ਲਾਸਟ 6 ਮਹੀਨਿਆਂ ਦੇ ਵਿੱਚ ਐਵਰੇਜਲੀ 4 ਤੋਂ ਲੈ ਕੇ 8 ਵੀਕਾਂ ਦੇ ਵਿੱਚ 10 ਤੋਂ ਲੈ ਕੇ 25 ਪਾਊਂਡ ਲੂਜ਼ ਕੀਤਾ ਮੇਰੇ ਕਲਾਇੰਟਸ ਨੇ, ਅਤੇ ਰਿਵਰਸ ਕੀਤੀ ਆ ਡਾਇਬਟੀਜ਼ ਅਤੇ ਕੋਲੈਸਟਰੋਲ ਲੈਵਲ ਵੀ ਕੰਟਰੋਲ ਕੀਤੇ ਆ. ਜਿਹੜਾ ਐਕਸਟਰਾ ਵੇਟ ਬੋਡੀ 'ਤੇ ਚੱਕੀ ਫਿਰਦੇ ਹੋ ਐਂਡ ਯੂ ਆਰ ਹੈਵਿੰਗ ਹਾਰਡ ਟਾਈਮ ਬਰਨਿੰਗ ਦੈਟ ਫੈਟ, like my clients, if you want to have a better lifestyle without sacrificing the food you like, email me at ironjeet1@gmail.com so you can start transforming your body for a better life and better mind.
back to the podcast. Being a coach, I have this answer, but I want to know your answer. जो तुसी fitness journey शुरू करते हो, you start lifting, you start eating properly. Does that affect your cycle? कि irregular हो ਜਾਂਦਾ ਵਾ, or what it does? So again it depends. Fitness ਦੇ answer ਹੀ ਇਦਾਂ ਦੇ ਹੁੰਦੇ ਆ ਕਿ ਹਰ ਬੰਦਾ ਅਲੱਗ ਆ. So if you ask me personally, to me what happened, I from beginning had like a little irregular hormonal like balance, but ਜਦੋਂ ਮੈਂ like I went up to like my RP 8.5, lifting 90% of my max, prepping for a competition. So my body is obviously stressed. Like it's under a lot of stress, physical stress, mental stress. So I do face problems with like regularity and then like the pain and stuff. But I've trained a lot of ladies since they started doing physical activity, started moving, eating good. They were not having their periods at all, and they started getting it back because the body was so stagnant. They need to move. So again, it depends up to how much level you're doing that stuff. Like if you're doing it too much like an athlete, yeah, it will affect. If you're doing it to get better and healthier, then the weight will also be according to that. Yeah, I don't want you to compare yourself close to your competition. ਕਿਉਂਕਿ ਮੈਨੂੰ ਪਤਾ ਜਦੋਂ ਮੈਂ ਵੀ compete ਕਰਦਾ ਸੀਗਾ close to the competition, your body it fluctuates, it goes up and down. ਕਦੇ hold ਕਰ ਲਿਆ ਪਾਣੀ, ਕਦੇ ਕੁਛ, ਕਦੇ ਕਬਜ਼ ਹੋ ਗਈ, ਕਦੇ it's different. But I'm just saying normally, like if you start workout, like healthy lifestyle workout, not competition workout, right? So ਉਹਦੇ ਨਾਲ help ਹੁੰਦੀ ਆ, right? ਤੁਹਾਡਾ ਸਿਸਟਮ ਵਧੀਆ ਚੱਲਦਾ ਵਾ, 100%. ਬਹੁਤ ਸਾਰੀਆਂ ਪ੍ਰੋਬਲਮਸ ਜਿਮ 'ਚ ਆ ਕੇ ਫਿਕਸ ਹੋ ਜਾਂਦੀਆਂ, ਬਟ ਯੂ ਨੀਡ ਟੂ ਮੂਵ. You can't just go to gym and lift heavy weight and think my fix. No, you have to do cardio. You have to do, it's a process. You cannot just do one thing. It's like a whole thing. Like if you're only lifting good and eating shit, it's not going to work. If you're eating good and not moving, again, it's hand in hand. And movement is therapy. I always say, if you're feeling mentally sick, physically sick, to a point where you can at least walk, come to the gym. Don't lift weight, just stretch. So again, how you feeling? Again, it comes with the feeling. If you want to be comfortable, you should pick uncomfortable situations. If you want to taste good stuff, make sure you taste all the stuff which did not taste good. Good before that. Yeah. Exactly. ਕਿਉਂਕਿ ਜਿੰਨਾ ਚਿਰ ਪੇਨ ਨਹੀਂ ਆਉਂਦੀ ਤੁਸੀਂ ਪਲੈਜ਼ਰ ਨਹੀਂ ਇੰਜੋਏ ਕਰ ਸਕਦੇ. ਕੰਟੀਨਿਊਸਲੀ ਪਲੈਜ਼ਰ ਜੇ ਮਿਲਦਾ ਤੇ ਡੋਪਾਮਾਈਨ ਬੋਡੀ ਨੂੰ ਮਿਲਦੀ, ਉਹ ਡੋਪਾਮਾਈਨ ਦੀ ਭੁੱਖ ਇੰਨੀ ਵੱਧਦੀ ਆ, ਉਹ ਐਡਿਕਸ਼ਨ ਹੋ ਜਾਂਦੀ ਹੈ ਕਿ ਤਾਂ ਤੇ ਬੰਦਾ ਵੱਧ ਤੋਂ ਵੱਧ ਚੀਜ਼ਾਂ ਲੈਣ ਦੀ ਕੋਸ਼ਿਸ਼ ਕਰਦਾ ਵਾ. And I don't want to go into that topic. That's a different topic, right? Okay. So being a vegetarian, is it hard to put on muscle or is the same thing? ਕਿਉਂਕਿ ਮਿੱਥ ਕਹਿ ਲਓ ਜਾਂ ਫਿਰ ਬਹੁਤ ਵੱਡਾ ਸੋਸ਼ਲ ਮੀਡੀਆ ਦੇ ਟੌਪਿਕ ਆਲ ਦਾ ਟਾਈਮ ਹੀ ਚੱਲਦਾ ਕਿ ਨਹੀਂ ਜਿਵੇਂ ਕਿ ਰੀਸੈਂਟਲੀ ਮੈਂ ਵੀ ਮੀਟ ਛੱਡਿਆ ਐਂਡ ਕਈਆਂ ਨੂੰ ਹੁੰਦਾ ਕਿ ਨਹੀਂ ਤੁਸੀਂ ਜੇ ਵੈਜੀਟੇਰੀਅਨ ਹੋ ਗਏ ਤੁਸੀਂ ਮਸਲ ਨਹੀਂ ਮੇਨਟੇਨ ਕਰ ਸਕਦੇ. ਅਗੇਨ ਇਫ ਇਨ ਜਨਰਲ ਪੁੱਛਿਆ ਜਾਵੇ ਤੇ ਲੋਕਾਂ ਨੂੰ ਲੱਗਦਾ ਕਿ ਨਾਨ ਵੈਜੀਟੇਰੀਅਨ ਫੂਡ ਤੋਂ ਬੈਟਰ ਮਸਲ ਗੇਨ ਹੁੰਦੇ ਹੋਣੇ, ਛੇਤੀ ਹੁੰਦੇ ਹੋਣੇ ਆ. ਬਟ since I'm born, I never ate non-vegetarian food ever. Like egg bhi nahi khada. And I have been consistent on like eating vegetarian, almost vegan food from like last 2+ years, and I have gained decent muscle mass. So mainu nahi lagda ki vegetarian ho ke there is like a lot of mushkilan. But again, jada thanu option dikhdi hai and then you're like je aa nahi hoya ta wo kar lange, then thanu question aanda hai ki nahi main maybe ਉਹ ਕਰਕੇ better achieve ਕਰ ਪਾਵਾਂ. It's the problem with people around right these days is we don't stick to the plan. We stick to the mood. Yeah, it's like ਜਦੋਂ ਤੁਸੀਂ ਹੁਣ ਇੱਥੋਂ ਨਿਕਲੇ ਘਰੇ ਵਾਪਸ ਜਾਣ ਦੇ ਲਈ, you're going back to Brampton. And you know that. ਹੁਣ ਜੇ ਇੱਥੋਂ ਨਿਕਲੇ ਤੁਸੀਂ ਕਹਿਣਾ ਨਹੀਂ ਚਲ ਗੋਲਫ ਚੱਲਦੇ ਆ, ਨਹੀਂ ਔਰੰਜਵਿਲ ਚੱਲਦੇ ਆ, ਨਹੀਂ ਆਪਾਂ ਉੱਥੇ ਚੱਲਦੇ ਆ, ਤੁਸੀਂ ਇੰਟਰਸੈਕਸ਼ਨ ਤੇ ਗੱਡੀ ਖੜਾ ਕੇ ਸੋਚੀ ਜਾਣਾ. ਐਗਜ਼ੈਕਟਲੀ ਰਾਈਟ. ਪਰ ਜੇ ਤੁਹਾਨੂੰ ਪਤਾ ਬਰੈਂਪਟਨ ਜਾਣਾ, ਯੂ ਆਰ ਨਾਟ ਥਿੰਕਿੰਗ ਟਵਾਈਸ. ਸੋ ਜੇ ਤੁਸੀਂ ਇੱਕ ਵਾਰੀ ਸੋਚ ਲਿਆ ਕੋਈ ਚੀਜ਼ ਕਰਨੀ ਆ, ਰਾਈਟ. ਹੁਣ ਜਿਵੇਂ ਸ਼ਹੀਦ ਸਿੰਘ ਹੋਏ ਆ ਆਪਣੇ, ਜਦੋਂ ਜੰਗ ਤੇ ਜਾਂਦੇ ਹੁੰਦੇ ਸੀਗੇ, ਰਾਈਟ, ਪਤਾ ਹੁੰਦਾ ਸੀ ਕਿ ਸ਼ਹਾਦਤ ਮਿਲਣੀ ਆ,
yeah, that's what they thought. Like ਜਾਣ ਤੋਂ ਪਹਿਲਾਂ ਇਹ ਸੋਚ ਕੇ ਜਾਣਾ ਹੈ। ਪਤਾ ਨਹੀਂ ਇਹਨਾਂ ਪਤਾ ਹੁੰਦਾ ਕਿ ਸਾਡੇ ਸ਼ਹਾਦਤ ਪਾਉਣ ਤੋਂ ਪਹਿਲਾਂ ਅਸੀਂ 10 20 25 ਜਾਂ 100 ਨੂੰ ਚੜਾ ਦੇਣਾ ਰਾਈਟ। ਸੋ ਕਲੀਅਰ ਹੁੰਦੇ ਸੀਗੇ ਕਿ ਜਾਂ ਤਾਂ ਫਤਿਹ ਕਰਕੇ ਮੁੜਾਂਗੇ ਜਾਂ ਸ਼ਹੀਦੀ ਹੋਊਗੀ ਰਾਈਟ। ਸੋ ਉਹਦੇ 'ਚ ਇਹ ਸੋਚਣ ਲੱਗ ਜੀ ਨਹੀਂ ਆਹ ਫੱਟ ਲੱਗੂਗਾ ਸਾਡੇ ਜਾਂ ਸਾਡੇ ਪੇਨ ਹੋਊਗੀ ਜਾਂ ਇਹ ਜਾਂ ਉਹ ਰਾਈਟ। ਜਦੋਂ ਤੁਸੀਂ ਇੱਕ ਗੋਲ ਲੈ ਕੇ ਉਹਨੂੰ ਚੱਲਦੇ ਹੋ ਉਹਦੇ 'ਤੇ ਉਹ ਕੰਟੀਨਿਊ ਰਹਿੰਦੇ ਹੋ ਉਸ ਚੀਜ਼ 'ਤੇ ਉਹ ਚੀਜ਼ ਹਾਂ ਥੋੜ੍ਹਾ ਜਿਹਾ ਟਾਈਮ ਲੱਗ ਸਕਦਾ ਪਹੁੰਚਣ ਦੇ ਲਈ ਰਾਈਟ। ਹੁਣ ਇਹ ਕੌਨਸੈਪਟ ਬਾਰੇ ਮੈਂ ਹਰੇਕ ਪੋਡਕਾਸਟ 'ਚ ਮੇਰੇ ਹਿਸਾਬ ਨਾਲ ਗੱਲ ਕਰ ਦਿੰਦਾ ਕਿ ਅਰਦਾਸ 'ਚ ਵਿਸ਼ਵਾਸ ਹੋਣਾ ਚਾਹੀਦਾ ਡੈਫੀਨਿਟਲੀ ਰਾਈਟ। ਜੇ ਤੁਸੀਂ ਅਰਦਾਸ ਕਰਕੇ ਨਿਕਲੇ ਹੋ ਯੂ ਹੈਵ ਟੂ ਬਲੀਵ ਇਨ ਇਟ। ਹਾਂ ਟਾਈਮ ਲਾਈਨ ਨਾ ਰੱਖੋ ਬਾਬਾ ਜੀ ਮੁਰੇ ਬਾਬਾ ਜੀ ਅਸੀਂ ਆ ਪਾਠ ਕਰਾਤਾ ਤੇ ਸਾਡਾ ਅਗਲੇ ਵੀਕ ਬਿਜ਼ਨਸ ਅਗਲੇ ਵੀਕ ਬਿਜ਼ਨਸ ਸ਼ੁਰੂ ਆ ਪਲੀਜ਼ ਪਹਿਲੇ ਵੀਕ ਬਹੁਤ ਵਧੀਆ ਹੋਵੇ ਤੇ ਤੁਸੀਂ ਆਪਣੇ ਦਿਮਾਗ 'ਚ ਸਟਰਕਚਰ ਬਣਾ ਦੇਣਗੇ ਪਹਿਲਾ ਵੀਕ ਪੀਕ ਦਾ ਦੂਜਾ ਵੀਕ ਹੋਰ ਵਿੱਚ ਤੇ ਪਹਿਲਾ ਵੀਕ ਤੁਹਾਡਾ ਨਹੀਂ ਚੱਲਦਾ ਦੂਜਾ ਤੁਸੀਂ ਕਹਿੰਦਾ ਯਾਰ ਅਗਲੀ ਵਾਰ ਤੁਸੀਂ ਪਾਠ ਹੀ ਨਹੀਂ ਕਰਾਉਂਦੇ ਕਿ ਨਹੀਂ ਪਾਠ ਕਰਾਇਆ ਸੀ। ਉਹ ਕੀ ਪਤਾ ਤੁਹਾਡੇ ਲਈ ਕੋਈ ਵੱਡਾ ਪਲਾਨ ਹੋਵੇ। How can you tell the creator to do what to do? Like he knows you have a plan. You can just do your part. Just keep doing your part with the full focus, dedication, 100% hard work. ਕਿੱਦਾਂ ਨਹੀਂ ਮਿਲੂਗਾ ਲਾਈਕ ਜਿਵੇਂ ਮਰਜ਼ੀ ਤੁਸੀਂ ਔਖੇ ਹੋ ਕੇ ਕਰ ਰਹੇ ਹੋ ਸੌਖੇ ਹੋ ਕੇ ਕਰ ਰਹੇ ਹੋ ਪੈਸੇ ਨਹੀਂ ਹੈਗੇ ਟਾਈਮ ਨਹੀਂ ਹੈਗਾ ਸਰੀਰ ਟੁੱਟਦਾ ਆ ਡਿਪਰੈਸ਼ਨ ਆ ਇਫ ਯੂ ਆਰ ਰੀਅਲੀ ਇਨਟੂ ਇਟ ਤੁਸੀਂ ਕਿਵੇਂ ਵੀ ਕਰੋਗੇ ਲਾਈਕ ਤੁਸੀਂ ਐਜ਼ ਅ ਸਟੂਡੈਂਟ ਆਏ ਸੀ ਕੈਨੇਡਾ ਸਟੂਡੈਂਟ ਲਾਈਫ ਇੰਨੀ ਸੌਖੀ ਨਹੀਂ ਹੈਗੀ। Oh my god no right I get emotional when I talk about that and I know that you've been through a lot ਹੁਣ ਜੇ ਮੈਂ ਉਸ ਚੀਜ਼ ਬਾਰੇ ਗੱਲ ਕਰਾਂ ਇੱਕ ਪੁਆਇੰਟ 'ਤੇ ਆ ਕੇ ਬੰਦਾ ਕਹਿੰਦਾ ਯਾਰ ਕਾਸ਼ ਮੈਂ ਇਹ ਸਟੈਪ ਪਿਕ ਕਰ ਲਾਂ ਤਾਂ ਮੇਰਾ ਕੁਛ ਬਣ ਜੇ ਕਾਸ਼ ਮੈਂ ਜੇ ਬਾਣੀ 'ਚ ਨਾ ਹੋਵਾਂ ਤਾਂ ਮੈਂ ਲੋਕਾਂ ਦੀ ਨਿਗਾਹ 'ਚ ਨਾ ਚੜ੍ਹਾਂ ਜ਼ਿਆਦਾ ਕਾਸ਼ ਮੈਂ ਇਹ ਕਰ ਲਾਂ ਕਾਸ਼ ਮੈਂ ਉਹ ਕਰ ਲਾਂ। ਦਿਮਾਗ ਜਦੋਂ ਤੁਸੀਂ ਕਹਿ ਲਓ ਕਿਸੇ ਚੀਜ਼ ਦੀ ਲੋੜ 'ਚ ਹੁੰਦੇ ਹੋ ਭਾਲ 'ਚ ਹੁੰਦੇ ਹੋ ਨਾ ਉਦੋਂ ਦਿਮਾਗ ਬਹੁਤ ਗੇਮਾਂ ਖੇਡਦਾ ਉਹ ਟਾਈਮ ਹੁੰਦਾ ਜਦੋਂ ਤੁਸੀਂ ਡੋਲਦੇ ਹੋ। ਹੁਣ ਜੋ ਮੇਰੇ ਅੱਗੇ ਨੇ ਕੇਸ ਕਟਾਏ ਸੀਗੇ ਆਮ ਨੋਟ ਪ੍ਰਾਊਡ ਆਫ ਇਟ ਮੈਂ 3-4 ਜਣਿਆਂ ਦੀ ਗੱਲ ਸੁਣੀ ਸੀ ਅਤੇ ਉਹਨਾਂ ਨੇ ਮੋੜ ਕੇ ਮੈਨੂੰ ਸੇਮ ਗੱਲ ਕਹੀ ਸੀ ਅਤੇ ਅਗਲੇ ਦਿਨ ਜਾ ਕੇ ਮੈਂ I was stupid right but that was me weak right victim ਹਾਂ ਮੇਰੇ ਨਾਲ ਹੀ ਕਿਉਂ this is my solution I lost my identity right so ਹੁਣ ਜਦੋਂ ਤੁਸੀਂ ਉਹ ਚੀਜ਼ 'ਚੋਂ ਨਿਕਲੇ how did you manage to be who you are? My first this will be a great one my first job was in a restaurant so ਮੈਂ ਜਦੋਂ ਪਹਿਲੇ ਦਿਨ ਉੱਥੇ orientation 'ਤੇ ਗਈ ਸੀਗੀ was like a 4-hour orientation unpaid I went with like a scarf on my head like scarf ਪਿੱਛੇ ਜਿੱਦਾਂ ਬੰਨ੍ਹਦੇ ਆ not a case but like a scarf ਕਿਉਂਕਿ ਮੈਂ ਪ੍ਰੈਕਟਿਸ ਕਰਦੀ ਹੁੰਦੀ ਸੀ ਉਸ ਟਾਈਮ I was not as confident ਬਟ ਮੈਨੂੰ ਸੀਗਾ ਕਿ I will go ਜਿੱਦਾਂ ਵੀ ਮੈਂ ਹੈਗੀ ਆ with no makeup on like ਜਿੱਦਾਂ ਵੀ ਮੈਂ ਸੀਗੀ and then I did my orientation 4 ਘੰਟੇ ਜਿੱਦਾਂ ਉਹਨੇ ਕਿਹਾ ਆਪਾਂ ਕੰਮ ਕੀਤਾ ਪ੍ਰੋਪਰ ਸਾਰਾ ਕੁਛ ਬਹੁਤ ਵਧੀਆ ਮੈਂ ਘਰੇ ਗਈ and then I was waiting for the response I got a text message from the manager saying that unfortunately you're not hired because you don't present yourself as we need it. I'm like ਪਹਿਲਾਂ ਮੈਂ ਕੁਛ ਨਹੀਂ ਕਿਹਾ I'm like I can get it because the ladies around me they were like full makeup on I'm not judging them but okay that's their choice so I never like responds back or like argue with people like that's my personality I'm like okay fine whatever but I don't know I thought कि मैंने उत्थे बोलने दी लोड़ सीगी this is like back in 2018 so I'm like just because I don't put makeup on I literally said that on the message to the manager who I didn't know I'm like okay just because I'm simple cover my head I don't present myself the way everyone else is doing what was something wrong I did at the work tell me she was speechless like literally speechless I got no text message rather than saying you're hired so I have faced many problems like in the college and then ਕਿਉਂਕਿ friends ਨਹੀਂ ਬਣਦੇ ਹੁੰਦੇ ਛੇਤੀ ਫਿਰ ਕਿਉਂਕਿ ਉਹਨਾਂ ਨੂੰ ਪਤਾ ਕਿ ਇਹਨਾਂ ਨੇ ਪਾਰਟੀ ਨਹੀਂ ਕਰਨੀ ਇਹਨਾਂ ਨੇ ਲੇਟ ਨਾਈਟ ਬਾਹਰ ਤੱਕ ਨਹੀਂ ਰਹਿਣਾ ਹੈਗਾ ਇਹਨਾਂ ਨੇ ਤਾਂ ਗੁਰਦੁਆਰੇ ਜਾਣਾ ਆ ਤੇ ਓਕੇ ਸਾਰਿਆਂ ਦੀ ਆਪਣੀ ਪ੍ਰੈਫਰੈਂਸ ਹੈਗੀ ਆ but I don't know why I accepted those things and they took it as a proud that I stand out I took that as a proud not as like oh my god I'm so lonely like I used to feel like that क्योंकि
ਜਿੱਦਾਂ ਬਾਹਰ ਸਨੋ ਸਟੋਰਮ ਆ ਰਿਹਾ ਜਾਂ ਮੈਂ ਥੱਕੀ ਹਾਰੀ ਕੰਮ ਤੋਂ ਆ ਰਹੀ ਹਾਂ, ਲਾਈਕ ਫਰੈਂਡਸ ਹੁੰਦੇ ਆ, ਓਕੇ ਆਈ ਕੈਨ ਪਿਕ ਯੂ, ਆਈ ਕੈਨ ਡਰੋਪ ਯੂ, ਰਾਈਟ? ਲਾਈਕ ਆਈ ਯੂਜ਼ਡ ਟੂ ਫੀਲ ਲਾਈਕ ਕਿ I work hard, I'm honest to myself, I have my dignity, I have my character, and that's me. And I did not take any, like, ਮੈਨੂੰ ਬੁਰਾ ਨਹੀਂ ਲੱਗਿਆ ਉਸ ਚੀਜ਼ ਦਾ ਕਿ ਮੇਰੇ ਤਾਂ ਕੋਈ ਫਰੈਂਡ ਨਹੀਂ ਹੈਗਾ. ਲਾਈਕ ਐਟਲੀਸਟ ਮੈਂ ਗੁਰੂ ਨਾਲ ਤਾਂ ਜੁੜ ਪਾ ਰਹੀ ਹਾਂ, ਕੋਈ ਮੇਰਾ ਡਿਸਟਰੈਕਸ਼ਨ ਤਾਂ ਨਹੀਂ ਹੋ ਰਿਹਾ. ਕਿਉਂਕਿ ਜਿੰਨੇ ਜ਼ਿਆਦਾ ਤੁਸੀਂ ਫੁਰਨੇ ਜਾਂ ਲੋਕਾਂ ਦੀ ਗੱਲਾਂ 'ਚ ਆਈ ਜਾਓਗੇ ਸੁਣੀ ਜਾਓਗੇ, ਈਵਨ ਦੋ ਯੂ ਲਾਈਕ ਕਿ ਨਹੀਂ ਮੈਨੂੰ ਫਰਕ ਨਹੀਂ ਪੈਂਦਾ, ਤੂੰ ਬੋਲੀ ਜਾ, ਕਿਤੇ ਨਾ ਕਿਤੇ ਉਹ ਤੁਹਾਡੇ ਦਿਮਾਗ 'ਚ ਫਰਕ ਪਾ ਦਿੰਦੀ ਹੈ ਚੀਜ਼. ਨਾਟ ਟੂਡੇ ਬਟ ਲਾਈਕ ਮੇਬੀ ਇਨ ਅ ਵੀਕ ਔਰ ਲਾਈਕ ਓਵਰ ਟਾਈਮ. ਸੋ ਆਈ ਨੈਵਰ ਥਾਟ ਕਿ ਮੈਂ ਯਾਰ ਮੇਰੇ ਬਾਰੇ ਕੀ ਸੋਚਦੇ ਹੋਣੇ ਲੋਕ. ਯੂਜ਼ ਟੂ ਬਟ ਆਮ ਲਾਈਕ ਫਾਈਨ. ਲਾਈਕ ਇੱਦਾਂ ਜੇ ਸੋਚਣਾ ਸੀਗਾ ਤਾਂ ਗੁਰੂ ਸਾਹਿਬ ਅਤੇ ਉਹਨਾਂ ਦੇ ਬੱਚੇ ਜਿਹੜੇ ਇੰਨੇ ਛੋਟੇ ਛੋਟੇ ਸੀਗੇ ਜਿਹੜੇ ਸ਼ਹੀਦ ਹੋ ਗਏ, ਉਹ ਵੀ ਸੋਚ ਸਕਦੇ ਸੀਗੇ ਉਹਨਾਂ ਨੂੰ ਕਿਹੜੇ ਲਾਲਚ ਨਹੀਂ ਦਿੱਤੇ ਗਏ. ਐਟ ਦੈਟ ਟਾਈਮ ਲਾਈਕ ਰਾਜੇ ਮਹਾਰਾਜੇ ਉਹਨਾਂ ਨੂੰ ਕਹਿ ਰਹੇ ਆ ਕਿ ਲਾਈਕ ਸਾਰਾ ਕੁਛ ਗੱਦੀ ਤੁਹਾਡੀ, ਸਾਰਾ ਕੁਛ ਤੁਹਾਨੂੰ ਦੇ ਦਾਂਗੇ. ਲਾਈਕ 6 years ਕੀ ਹੁੰਦੀ ਹੈ ਉਮਰ. ਅਤੇ ਸਾਨੂੰ ਆਪਾਂ ਰਿਸਰਚ ਕਰ ਸਕਦੇ ਹਾਂ, ਆਪਾਂ ਖੁੱਲ੍ਹ ਕੇ ਗੱਲ ਕਰ ਸਕਦੇ ਹਾਂ. ਆਪਾਂ ਇਨ ਸੱਚ ਮਾਡਰਨ ਟਾਈਮ 'ਚ ਰਹਿ ਕੇ ਵੀ ਛੋਟੀਆਂ ਛੋਟੀਆਂ ਗੱਲਾਂ ਤੋਂ ਇਫੈਕਟ ਹੋ ਰਹੇ ਆ. ਸਾਡੇ ਤੋਂ ਜਾਨ ਤਾਂ ਨਹੀਂ ਨਾ ਮੰਗੀ ਸਾਡੀ, ਸਿਰਫ ਆਪਣੀ ਆਈਡੈਂਟੀਟੀ ਤਾਂ ਹੋਲਡ ਕਰ ਸਕਦੇ ਹਾਂ. ਗਲਤੀਆਂ ਸਾਰਿਆਂ ਦੇ ਵਿੱਚ ਹੁੰਦੀ ਆ, ਕੋਈ ਵੀ 100% ਪਰਫੈਕਟ ਨਹੀਂ ਹੁੰਦਾ, ਤਾਂ ਹੀ ਆਪਾਂ ਇਨਸਾਨ ਆ. ਅਤੇ ਮੈਂ ਹਮੇਸ਼ਾ ਉੱਦਾਂ ਕੰਪੇਅਰ ਕਰਦੀ ਹੁੰਦੀ ਸੀ ਆਪਣੇ ਆਪ ਕਿ ਜੇ ਮੈਂ ਉਹਨਾਂ ਦੇ ਪੈਰ ਦੀ ਜੁੱਤੀ ਵਾਂਗ ਵੀ ਨਹੀਂ ਹੈਗੀ ਜਿਹੜੇ ਸ਼ਹੀਦ ਸਿੰਘ ਸੀਗੇ, ਜਿਹੜੇ ਜੋ ਵੀ ਹੈ ਨਾ, ਬਟ ਉਹਨਾਂ ਦੇ ਆਪਾਂ ਦਿੱਤੇ ਹੋਏ ਪਾਥ 'ਤੇ ਤਾਂ ਚੱਲ ਸਕਦੇ ਹਾਂ, ਇਨੀਸ਼ੀਏਟ ਤਾਂ ਲੈ ਸਕਦੇ ਹਾਂ ਕਿ ਆਪਾਂ ਟਰਾਈ ਤਾਂ ਕਰੀਏ ਹੌਲੀ ਹੌਲੀ. ਸੋ ਮੈਂ ਇੱਦਾਂ ਸੋਚਦੀ ਹੁੰਦੀ ਸੀਗੀ, ਤਾਂ ਹੀ ਮੈਨੂੰ ਲੱਗਦਾ ਕਿ what was your reset? Okay, yeah, I had a bad day in the morning. yeah, ਮੇਰਾ ਇੰਟਰਵਿਊ ਸਹੀ ਨਹੀਂ ਹੋਇਆ, yeah, ਮੇਰੇ ਫਰੈਂਡ ਨਹੀਂ ਮੇਰੇ ਨਾਲ ਚਿੱਲ ਕਰ ਸਕਦੇ. yeah. So I come home, watch a Netflix. What was your reset? ਕੀਰਤਨ. Like ਹੁਣ ਇਹ ਵੀ ਇੱਕ ਲੋਕਾਂ ਨੂੰ ਬਹੁਤ ਲੱਗਦਾ ਕਿ ਆਹ ਕੀ ਗੱਲ ਕਰ ਰਹੀ ਆ. ਆਈ ਐਮ ਏ ਇੰਟਰਨੈਸ਼ਨਲ ਡਾਂਸਰ, ਗ੍ਰੈਜੂਏਟਡ ਇਨ ਡਾਂਸਿੰਗ, ਇੰਡੀਅਨ ਕਲਾਸੀਕਲ ਡਾਂਸਿੰਗ, ਕਥਕ. ਸੋ ਲਾਈਕ ਰਾਗਾਂ 'ਚ ਗੱਲ ਹੁੰਦੀ ਹੈ, ਤਾਲਾਂ 'ਚ ਗੱਲ ਹੁੰਦੀ ਹੈ, ਅਤੇ ਉਹਦੇ ਕਰਕੇ ਮੈਨੂੰ ਲੱਗਦਾ ਮੇਰੀ ਕੀਰਤਨ ਦੇ ਵਿੱਚ ਪਕੜ ਵਧੀਆ ਸੀਗੀ ਕਿ ਮੇਰੇ ਤਾਲ, ਮੈਂ ਰਿਦਮ 'ਚ ਹੁੰਦੀ ਸੀ, ਮੇਰੀ ਆਫ ਬੀਟ ਨਹੀਂ ਸੀ ਹੁੰਦੀ, ਮੈਂ ਗਾ ਵੀ ਲੈਂਦੀ ਹੁੰਦੀ ਸੀਗੀ ਅਤੇ ਮੈਂ ਕੀਰਤਨ ਵੀ ਕਰਦੀ ਹੁੰਦੀ ਸੀਗੀ. ਤਾਂ ਮੈਨੂੰ ਬਹੁਤ ਇੰਟਰਸਟ ਸੀਗਾ ਕਿ ਮੈਂ ਇੱਥੇ ਆ ਕੇ ਵੀ ਕਰਾਂ. ਮੈਂ ਟਰਾਈ ਵੀ ਕੀਤੀ, ਬਟ ਜਿਹੜੀ ਆਪਣੀ ਕਮਿਊਨਿਟੀ ਦੀ ਇੱਕ ਹੀ ਪ੍ਰੋਬਲਮ ਆ ਕਿ ਜਿਹੜੇ ਆਪਣੇ ਹੀ ਬੰਦੇ ਨਾ, they don't want to lift you up. Like they will pretend like ਕਿ yeah, like we'll help you, we'll do that, we'll do this, but at the end they are the only ones who are backbiting you. They want to pull you down, ਔਰ ਉਹ ਤੁਹਾਡੇ ਮੂਹਰੇ ਕੁਛ ਬੋਲਦੇ ਆ, ਤੁਹਾਡੇ ਪਿੱਛੇ ਕੁਛ ਬੋਲਦੇ ਆ. ਅਤੇ ਮੇਰੀ ਉਹ ਚੀਜ਼ ਹੋ ਨਹੀਂ ਪਾਈ. ਮੈਂ ਇੱਥੇ ਆ ਕੇ ਇੱਕ ਵਾਰੀ ਕੀਰਤਨ ਕੀਤਾ ਸਿਰਫ ਆਪਣੇ ਆਪ ਗਾ ਕੇ ਕਿਸੇ ਪਾਠ ਦੇ ਵਿੱਚ, ਪਰ ਮੈਂ ਇੰਡੀਆ ਕਰਦੀ ਹੁੰਦੀ ਸੀਗੀ ਰੈਗੂਲਰਲੀ. ਅਤੇ ਮੈਂ ਫਿਰ ਨਾ ਕੀ ਕਰਨਾ, ਮੈਂ ਜੇ ਲੋ ਡੇਜ਼ ਮੈਨੂੰ ਆਲਮੋਸਟ ਐਵਰੀ ਅਦਰ ਡੇ ਹੁੰਦੇ ਸੀ ਕਿ ਕੰਮ 'ਤੇ ਕੁਛ ਬੋਲਦੇ ਆ, ਕਿਸੇ ਨੇ ਬੋਲਤਾ, ਫੀਸ ਦੀ ਟੈਨਸ਼ਨ ਹੋਣੀ, ਬੋਡੀ ਅਲੱਗ ਥੱਕੀ ਹੋਣੀ ਆ, ਅਤੇ ਜਿਮ ਦੇ ਮੇਰੇ ਕੋਲ ਪੈਸੇ ਨਹੀਂ ਸੀ ਹੁੰਦੇ. ਮੈਂ ਸਨੋ ਹੋਵੇ, ਮੀਂਹ ਹੋਵੇ, ਜੋ ਮਰਜ਼ੀ ਹੋਵੇ, ਮੈਂ ਇੱਕ ਹੀ ਮੇਰੇ ਨਾਈਕੀ ਦੇ ਸ਼ੂ ਹੁੰਦੇ ਸੀਗੇ, ਮੈਂ ਰਨਿੰਗ ਜਾਣੀ ਹੀ ਜਾਣੀ ਹੈ. ਅੱਧਾ ਘੰਟਾ ਨਿਕਾਲ ਕੇ ਮੈਂ ਰਾਤ ਨੂੰ 12 ਵਜੇ ਜਾਵਾਂ ਜਾਂ ਸਵੇਰੇ 3 ਵਜੇ ਜਾਵਾਂ, ਮੈਂ ਜਾਣਾ ਹੀ ਜਾਣਾ ਬਾਹਰ ਪਾਰਕ 'ਚ. ਅਤੇ ਘਰ ਦੇ ਵਿੱਚ ਮੈਨੂੰ ਜਿੰਨੀ ਨੌਲੇਜ ਸੀਗੀ ਮੈਂ ਐਕਸਰਸਾਈਜ਼ ਕਰਦੀ ਹੁੰਦੀ ਸੀ. ਅਤੇ ਮੈਂ ਆਈ ਵੁੱਡ ਸੇ ਕਿ ਮੈਂ 1 ਮਿੰਟ ਵੀ ਕੀਰਤਨ ਬੰਦ ਨਹੀਂ ਸੀ ਹੋਣ ਦਿੰਦੀ ਆਲੇ ਦੁਆਲੇ. ਜੇ ਲੈਪਟਾਪ ਲੱਗਿਆ ਆ ਉਹ 'ਚ ਚੱਲੀ ਜਾਣਾ, ਫੋਨ ਹੈਗਾ ਫੋਨ ਚੱਲੀ ਜਾਣਾ. ਮੈਂ ਰਨਿੰਗ ਜਾਂ ਐਕਸਰਸਾਈਜ਼ ਵੀ ਕੀਰਤਨ ਸੁਣਦੇ ਹੀ ਕਰਨੀ ਆ. since day one I have done that. ਮੈਂ ਗਾਣੇ ਸੁਣ ਕੇ ਮੈਂ ਤਾਂ ਹੁੰਦਾ ਹੀ ਨਹੀਂ ਹੈਗਾ. I cannot connect. I feel like ਕਿ ਗਾਣਿਆਂ ਦੇ ਵਿੱਚ ਜੋ ਵੀ ਬੋਲ ਰਿਹਾ ਕਿਆ ਇਹ ਸੱਚ ਆ, ਪਰ ਗੁਰਬਾਣੀ ਦੇ ਵਿੱਚ ਜੋ ਵੀ ਬੋਲ ਰਿਹਾ ਉਹ ਸੱਚ ਆ. So why don't listen to such then just for fun? ਸੱਚ 'ਚ ਬੀਟਾਂ ਨਹੀਂ ਨਾ ਹੁੰਦੀਆਂ. But to be honest, ਜੇ ਕਲਾਸੀਕਲ ਕੀਰਤਨ ਕਰਦੇ ਹਾਂ ਜਿਵੇਂ ਉਹ ਬੀਟਸ ਮੈਨੂੰ ਬੀਟਸ ਲੱਗਦੀਆਂ, ਜਿਵੇਂ ਉਹ ਤਬਲੇ ਦੇ ਤਿਹਾਈਆਂ ਹੋ ਗਈਆਂ, ਤੋੜੇ ਟੁਕੜੇ ਹੋ ਗਏ, ਉਹ ਪਰਨ ਹੋ ਗਏ ਜਿਹੜੇ ਤਬਲਿਆਂ 'ਚ ਵੱਜਦੇ ਆ ਅਤੇ ਹਾਰਮੋਨੀਅਮ 'ਤੇ ਵੱਜਦੇ ਆ, ਉਹਨਾਂ ਦੇ ਅਲਾਪ ਲਾਣੇ. ਲਾਈਕ that's kind of like music to me. I should not say that, but yeah, it's like it's just everything for me. Kirtan was like my everything. ਲਵਲੀਨ ਜੀ ਆਏ ਸੀਗੇ ਪੋਡਕਾਸਟ 'ਤੇ ਆਪਣੇ, ਐਂਡ ਹੀ ਇਜ਼ ਟਰੈਵਲਿੰਗ ਰਾਈਟ ਨਾਓ. ਆਈ ਥਿੰਕ ਉਹ ਵਿਕਟੋਰੀਆ ਗਏ ਹੋਇਆ. ਕਿ ਇੰਨਾ ਸੋਹਣਾ ਕੀਰਤਨ ਕਰਦੇ ਆ ਉਹ. ਉਹਨਾਂ ਦੀ ਆਵਾਜ਼ ਹੀ ਇੱਦਾਂ ਦੀ ਆ ਜਿਵੇਂ ਕੋਈ ਇੰਸਟਰੂਮੈਂਟ ਚੱਲਦਾ ਹੁੰਦਾ.
ਰਾਈਟ? ਹਾਂ, ਜਿਵੇਂ ਬਿਨਾਂ ਬੈਕਗਰਾਊਂਡ ਮਿਊਜ਼ਿਕ ਤੋਂ ਲੱਗਦਾ ਮਿਊਜ਼ਿਕ ਚੱਲ ਰਿਹਾ। ਹਾਂ, ਉਹ ਬਹੁਤ। ਤੁਸੀਂ ਗਾ ਲੈਂਦੇ ਹੋ ਕਿ ਤੁਸੀਂ ਆ ਕੇ ਘਰੇ ਕੀਰਤਨ ਸੁਣਦੇ ਹੀ ਹੁੰਦੇ ਸੀ ਜਾਂ ਕੋਈ ਸ਼ਬਦ ਪੜ੍ਹਦੇ ਵੀ ਹੁੰਦੇ ਸੀ? ਟੂਗੈਦਰ, ਲਾਈਕ ਜਿਵੇਂ ਚੱਲ ਰਿਹਾ ਤੇ ਮੇਰਾ ਨਾਲ ਗਾਈ ਜਾਣਾ ਆ। ਸ਼ਬਦ ਪੜ੍ਹਦੇ ਹੁੰਦੇ ਸੀ ਤੁਸੀਂ? ਆਲਮੋਸਟ ਲਾਈਕ ਜਿਵੇਂ ਮੇਰੇ ਬੜੇ ਫੇਮਸ ਲਾਈਕ ਜਿਹੜੇ ਫੇਵਰੇਟ ਰਾਗੀ ਹੁੰਦੇ ਸੀਗੇ, ਸਤਵਿੰਦਰ ਸਿੰਘ ਜੀ, ਹਰਵਿੰਦਰ ਸਿੰਘ ਜੀ ਦਿੱਲੀ ਵਾਲੇ, ਹੁਣ ਅਨੰਦਵੀਰ ਸਿੰਘ ਜੀ, ਅਤੇ ਜਿਹੜੇ ਦਰਬਾਰ ਸਾਹਿਬ ਜੀ ਮਹਿੰਦਰ ਸਿੰਘ ਜੀ ਹਜ਼ੂਰੀ ਰਾਗੀ ਜੀ, ਲਾਈਕ ਮੈਨੂੰ ਸਾਰੇ ਹੀ ਲਾਈਕ ਮੈਂ ਲਾਈਕ ਲਿਸਟ ਜਿਵੇਂ ਹੁਣ ਤੁਸੀਂ ਸਰਚ ਕਰੋ YouTube 'ਤੇ ਕੁਛ, ਅਤੇ ਉੱਦਾਂ ਦੀ ਚੀਜ਼ਾਂ ਥੱਲੇ ਆਉਣ ਲੱਗ ਜਾਂਦੀਆਂ, ਅਤੇ ਮੈਂ ਐਵਰੀਡੇ ਨਵਾਂ ਲਾਈ ਜਾਣਾ ਇੱਦਾਂ ਕਰਕੇ ਮੋਸਟ ਆਫ ਦ ਗੁਰਬਾਣੀ ਮੈਂ ਇੱਦਾਂ ਹੀ ਯਾਦ ਕੀਤੀ ਆ, ਪੜ੍ਹ ਕੇ ਤਾਂ ਕੀਤੀ ਆ ਜਿੰਨੀ ਮੈਨੂੰ ਤੋਂ ਹੋਈ ਆ, ਪਰ ਮੈਂ ਕੀਰਤਨ ਦੇ ਥਰੂ ਜ਼ਿਆਦਾ ਗੁਰਬਾਣੀ ਯਾਦ ਕੀਤੀ ਆ। ਦੱਸ ਸਕਦੇ ਹੋ ਸਾਨੂੰ? ਸ਼ੋਰ, I get nervous. That's okay. Imagine ਦਿਨ ਤੁਹਾਡਾ ਵਧੀਆ ਨਹੀਂ ਨਿਕਲਿਆ ਅੱਜ, right? And you face so many things, you're frustrated, and you want to vent. Yeah. This is the situation. Okay, so like एक line what ठीक है? कोई जितना तो ठीक लगे. Okay. कि मैं कोई गलती नहीं पढ़ना चाहती हूँ, that's why. Okay. दर्स तेरे की प्यास मन लागी, दर्स तेरे की प्यास मन लागी, सहज आनंद बसे बैरागी, दर्स तेरे की प्यास मन लागी. Right. I tried. Good. It's good. I like it. As an audience, I like it. Thank you. Right. So ਤੁਹਾਡੀ ਫਿਟਨੈਸ ਜਰਨੀ ਆ ਜਿਹੜੀ, ਚਲੋ ਬਾਣੇ 'ਚ ਤਾਂ ਤੁਸੀਂ ਆਏ ਛੋਟੇ ਹੁੰਦੇ, ਤੁਸੀਂ ਗ੍ਰੇਡ 9 'ਚ ਸੀਗੇ, ਉਸ ਤੋਂ ਬਾਅਦ ਤੁਸੀਂ ਕੈਨੇਡਾ ਆਏ, ਰਾਈਟ? ਫਿਰ ਜਿਹੜੀ ਤੁਹਾਡੀ ਫਿਟਨੈਸ ਜਰਨੀ ਆ, ਇਹ ਕਿੱਦਾਂ ਸ਼ੁਰੂ ਹੋਈ ਸੀਗੀ? ਕਿਉਂਕਿ ਮੋਸਟਲੀ ਕੁੜੀਆਂ, ਚਲੋ ਤੁਸੀਂ ਬਾਣੇ 'ਚੋਂ, ਪਰ ਮੋਸਟਲੀ ਜਿਹੜੀਆਂ ਕੁੜੀਆਂ ਨੂੰ ਮੈਂ ਜਾਣਦਾ ਵਾ, ਤੁਹਾਡੇ ਕੋਚ ਵੀ ਪਹਿਲਾਂ ਇੱਥੇ ਪੋਡਕਾਸਟ ਕਰਕੇ ਗਈ ਆ, ਗੋਡੀ, ਰਾਈਟ? ਸੋ ਉਹ ਹੈਗੀ ਆ, ਸ਼ੀ ਡਜ਼ ਲਿਫਟਿੰਗ, ਰਾਈਟ? ਪਾਵਰ ਲਿਫਟਿੰਗ। ਪਰ ਕਈ ਕੁੜੀਆਂ ਜਾਂਦੀਆਂ ਹੁੰਦੀਆਂ ਫਿਗਰ ਦੇ ਵਿੱਚ, ਰਾਈਟ? ਵੈਲਨੈਸ ਦੇ ਵਿੱਚ, ਬਿਕੀਨੀ ਹੋ ਗਈ ਜਾਂ ਹੋ ਗਿਆ, ਰਾਈਟ? ਸੋ ਗੋਇੰਗ ਟੂ ਪਾਵਰ ਲਿਫਟਿੰਗ, ਵਾਜ਼ ਇਟ ਕਿ ਨਹੀਂ ਮੈਂ ਬਿਕੀਨੀ ਵਾਲਾ ਨਹੀਂ ਕਰ ਸਕਦੀ ਹੈਗੀ, ਉਹ 'ਚ ਨਹੀਂ ਜਾਣਾ, ਤਾਂ ਮੈਂ ਪਾਵਰ ਲਿਫਟਿੰਗ 'ਚ ਜਾਵਾਂ ਕਿਉਂਕਿ ਹਾਂ ਉਹਦੇ ਵਿੱਚ ਰਿਸਟ੍ਰਿਕਸ਼ਨ ਨਹੀਂ ਹੈਗੀ, ਔਰ ਪਾਵਰ ਲਿਫਟਿੰਗ ਵਾਜ਼ ਯੋਰ ਫਰਸਟ ਆਪਸ਼ਨ? ਓਕੇ, ਸੋ ਜਿਹੜਾ ਜਿਮ ਦੇ ਵਿੱਚ ਲਿਫਟਿੰਗ ਵਾਲਾ ਮੈਨੂੰ ਚੜਿਆ ਕਿ ਨਹੀਂ ਮੈਂ ਲਿਫਟ ਹੈਵੀ ਕਰਨਾ, ਮੈਂ ਸਟਰੋਂਗ ਹੋਣਾ, ਮੈਂ ਜਦੋਂ ਪਹਿਲੀ ਵਾਰੀ ਯੋੜੀ ਨੂੰ ਡੈਡ ਲਿਫਟ ਕਰਦੇ ਦੇਖਿਆ ਸੀਗਾ ਕਿੰਗਸ ਪੁਆਇੰਟ, ਮੇਰੇ ਦਿਮਾਗ 'ਚ ਹੋਰ ਕੁਛ ਨਹੀਂ ਆਇਆ ਹੈਗਾ। ਮੈਂ ਕਿਹਾ ਅੱਜ ਤੋਂ ਕੁਛ ਟਾਈਮ ਬਾਅਦ ਇਹੀ ਜਗ੍ਹਾ ਦੇ ਵਿੱਚ ਮੈਂ ਇੰਨੀ ਹੀ ਪਲੇਟਾਂ ਚੱਕਣੀਆਂ ਨੇ। ਆਈ ਡੋਂਟ ਨੋ ਵਾਈ, ਇਟ ਵਾਜ਼ ਜਸਟ ਲਾਈਕ ਅ ਕੁਇਕ ਇਨ ਮਾਈ ਬ੍ਰੇਨ, ਐਂਡ ਵੈਨ ਆਈ ਥਿੰਕ ਸ਼ੀ ਵਾਜ਼ ਦ ਫਰਸਟ ਵਨ ਜਿਹਨੂੰ ਮੈਂ ਦੇਖਿਆ ਜਿਹੜੇ ਲਾਈਕ ਐਕਚੁਅਲ ਦੇ ਵਿੱਚ ਲਾਈਵ ਜਿਹਦੇ ਮਸਲ ਸੀਗੇ, ਕੁੜੀ। ਉਹ ਤੋਂ ਪਹਿਲਾਂ ਮੈਂ ਲਾਈਕ ਜੈਕਟ, ਲਾਈਕ ਮੈਂ ਮੁੰਡਿਆਂ ਨੂੰ ਦੇਖਿਆ ਸੀਗਾ, ਬਟ ਲਾਈਕ ਮੈਨੂੰ ਉਹ ਇੱਕ ਡਰੀਮ ਵਰਗਾ ਲੱਗ ਰਿਹਾ ਸੀਗਾ ਕਿ ਮੈਂ, ਕਿਉਂਕਿ ਜਿੱਥੋਂ ਮੈਂ ਆਈ ਹਾਂ ਜਿਹੜੇ ਕਲਚਰ ਦੇ ਵਿੱਚ, ਆਈਵ ਨੈਵਰ ਸੀਨ ਐਨੀਵਨ, ਪਿਕਚਰਸ ਦੇ ਵਿੱਚ ਦੇਖਿਆ ਆ, ਪਰ ਮੈਂ ਉਹਨੂੰ ਲਾਈਵ ਦੇਖਿਆ ਜਦੋਂ, ਆਈ ਵਾਜ਼ ਲਾਈਕ ਮੇਰੇ ਦਿਮਾਗ 'ਚ ਹੋਰ ਕੁਛ ਨਹੀਂ ਆਇਆ। ਜੀ ਕਹਦਾ ਪਹਿਲਾ ਉਸਤਾਦ ਜੀ, ਐਗਜ਼ੈਕਟਲੀ ਐਟ ਦੈਟ ਪੁਆਇੰਟ ਮੇਰਾ ਨਾ ਜਵਾਨ ਇੱਦਾਂ ਕੰਬ ਰਹੀ ਸੀਗੀ, ਮੈਂ ਉਹਨੂੰ ਬੁਲਾ ਨਹੀਂ ਸੀ ਹੁੰਦਾ ਮੇਰੇ ਤੋਂ, ਕਿਉਂਕਿ ਮੈਂ ਉਦੋਂ ਨਵੀਂ ਹਾਇਰ ਹੋਈ ਸੀਗੀ ਗੁੱਡ ਲਾਈਫ ਦੇ ਵਿੱਚ, ਅਤੇ ਉਹ ਵੀ ਉਸੇ ਲੋਕੇਸ਼ਨ 'ਚ ਕੰਮ ਕਰਦੀ ਸੀ ਉਦੋਂ। ਅਤੇ ਇੱਕ ਦਿਨ ਮੈਂ ਇੱਦਾਂ ਹੀ ਵਰਕਆਊਟ ਲਾਈਕ ਆਪਣਾ ਜਿੰਨਾ ਮੇਰੇ ਕੋਲ ਨੌਲੇਜ ਸੀਗੀ, ਮੈਂ ਆਪਣਾ ਵਰਕਆਊਟ ਕਰ ਰਹੀ ਸੀਗੀ, ਮੈਨੂੰ ਅੱਜ ਵੀ ਯਾਦ ਆ, ਬੈਂਡ ਓਵਰ ਰੋ ਕਰ ਰਹੀ ਸੀਗੀ ਡੰਬਲ ਦੇ ਨਾਲ ਔਨ ਦ ਬੈਂਚ, ਐਂਡ ਆਈ ਥਿੰਕ ਸ਼ੀ ਸੌ ਮੀ ਫਰਮ ਦ ਫਾਰ ਡੂਇੰਗ ਇਟ। ਉਹਨੇ 2 ਦਿਨ ਮੈਨੂੰ ਨੋਟਿਸ ਕੀਤਾ ਕਿ ਮੈਂ ਫਲਾਈਜ਼ ਕਰਦੀ ਹਾਂ, ਅਪਰ ਬੋਡੀ ਵੀ ਟ੍ਰੇਨ ਕਰਦੀ, ਖਾਲੀ ਲੋਅਰ ਬੋਡੀ ਨਹੀਂ ਕਰਦੀ। ਸੋ ਸ਼ੀ ਕੇਮ ਅਪ ਟੂ ਮੀ ਐਂਡ ਸ਼ੀ ਇਜ਼ ਲਾਈਕ, do you program for yourself as you do for your clients? And I was like, no, I don't. She's like, why not? Then she's like, you have such a good form and you can go a long way. Like, why don't we start training together? I'm like, that's it. ਕਿਉਂਕਿ ਮੈਂ ਇੱਦਾਂ ਦੀ, ਮੈਂ ਇੰਟਰੋਵਰਟ ਹਾਂ, ਲਾਈਕ ਮੈਂ ਜ਼ਿਆਦਾ ਓਪਨ ਹੋ ਕੇ ਗੱਲ ਨਹੀਂ ਕਰ ਪਾਉਂਦੀ, especially if someone looks that good in front of me. So since that day,
ਆਈ ਟੋਲਡ ਹਰ ਲਾਈਕ ਉਹਨੇ ਮੈਨੂੰ ਪੁੱਛਿਆ ਕਿ ਕੀ ਅਚੀਵ ਕਰਨਾ ਚਾਹੁੰਦੀ ਆ। ਮੇਰਾ ਵੀ ਉੱਦਾਂ ਦੇ ਦਿਮਾਗ ਹੁੰਦਾ ਸੀਗਾ ਕਿ ਲੋ ਬੋਡੀ ਫੈਟ ਪਰਸੈਂਟੇਜ ਐਂਡ ਸਟਫ। ਸੋ ਸ਼ੀ ਇਜ਼ ਲਾਈਕ, ਉਹ ਮੈਨੇ ਵਰਡਸ ਅਜੇ ਵੀ ਯਾਦ ਆ ਕਿ ਸ਼ੀ ਇਜ਼ ਲਾਈਕ ਵਾਈ ਡੋਂਟ ਯੂ ਥਿੰਕ ਅਬਾਊਟ ਬਿਕਮਿੰਗ ਦ ਸਟਰੋਂਗੈਸਟ ਵਰਜ਼ਨ ਆਫ yourself and all those things which you want comes as a byproduct. So I'm like, oh my God, okay, let's do it. Since that day till today and in future, I think ਜਿਹੜਾ ਮੈਨੂੰ ਪ੍ਰੋਗਰਾਮ ਮਿਲਿਆ ਹੈ 5 ਦਿਨ 6 ਦਿਨ ਜਿੱਦਾਂ ਯੋੜੀ ਨੇ ਕਹਿਤਾ ਵੇਟ ਜਿੰਨਾ ਕਹਿਤਾ, ਆਈ ਡੋਂਟ ਥਿੰਕ ਸੋ ਮੈਂ ਉਹ ਅੱਧਾ ਪਾਊਂਡ 2 ਪਾਊਂਡ ਵੀ ਇੱਧਰ ਉੱਧਰ ਕੀਤਾ ਹੋਵੇ। ਲਾਈਕ ਲਿਟਰਲੀ ਉਹਨੇ ਕਿਹਾ ਤਾਂ ਮਤਲਬ ਭਾਵੇਂ ਉਹ ਗਲਤ ਵੀ ਆ ਤਾਂ ਵੀ ਨਹੀਂ, ਉਹ ਸਹੀ ਆ। ਉਸਤਾਦ 'ਚ ਵਿਸ਼ਵਾਸ ਹੋਣਾ ਬਹੁਤ ਇੰਪੋਰਟੈਂਟ। ਯਾ ਐਗਜ਼ੈਕਟਲੀ, ਸ਼ੀ ਇਜ਼ ਲਾਈਕ ਮੈਨੂੰ ਰੱਬ ਵਰਗਾ ਲੱਗਦਾ ਹੈ। Like I get scared to talk to her, not in like a bad way, but in a respectful way. So yeah, like she came into my life like as an angel. ਤੇ ਉਸ ਤੋਂ ਬਾਅਦ ਕਿੰਨੇ ਕੰਪੀਟੀਸ਼ਨ 'ਚ ਤੁਸੀਂ ਕੰਪੀਟ ਕਰ ਲਿਆ ਹੁਣ ਤੱਕ? 2 so far. My first one was not as good. Was my first one. Stress ज़्यादा सीगी. You just stepping up for a competition. It's a win ਆਪਣੇ ਆਪ ਦੇ ਵਿੱਚ। So I don't think ਕਿ ਜਿਹੜਾ ਵੀ ਬੰਦਾ ਸਟੇਜ 'ਤੇ ਚੜ੍ਹਦਾ ਵਾ ਉਹ ਕਹੇ ਕਿ ਮੈਂ ਗੁੱਡ ਨਹੀਂ ਸੀ। ਯੂ ਵਰ ਗੁੱਡ, ਦੈਟਸ ਵਾਈ ਯੂ ਆਰ ਅਪ ਦੇਅਰ। ਮੈਜੋਰਿਟੀ ਆਫ ਦਾ ਪੀਪਲ ਦੇ ਜਸਟ ਟਾਕ ਅਬਾਊਟ ਇਟ। ਜਦੋਂ ਮੈਂ ਫਿਜ਼ੀਕ 'ਚ ਜਾਣਾ ਸੀਗਾ, ਮੈਨੂੰ 6 ਜਾਣਿਆਂ ਨੇ ਕਿਹਾ ਅਸੀਂ ਚੱਲੇ ਹਾਂ। ਉਹ 6 ਵਿੱਚੋਂ ਇੱਕ ਜਾਣਾ ਵੀ ਸਟੇਜ 'ਤੇ ਨਹੀਂ ਚੜ੍ਹਿਆ। ਅਤੇ ਮੈਂ ਜਿਹਨੇ ਕਦੇ ਫਿਜ਼ੀਕ ਬਾਰੇ ਸੋਚਿਆ ਵੀ ਨਹੀਂ ਸੀਗਾ। ਆਈ ਕੰਪੀਟਡ 3 times, ਉਹਦੇ ਵਿੱਚੋਂ ਇੱਕ ਵਾਰੀ ਮੈਂ ਓਵਰਆਲ ਜਿੱਤਿਆ, ਇੱਕ ਵਾਰੀ ਸੈਕਿੰਡ ਆਇਆ, ਇੱਕ ਵਾਰੀ 4th ਜਾਂ 5th ਆਇਆ ਸੀਗਾ, ਰਾਈਟ। ਸੋ ਇੱਦਾਂ ਨਹੀਂ ਹੁੰਦਾ ਕਿ ਜੇ ਤੁਸੀਂ ਸਟੇਜ 'ਤੇ ਗਏ ਤੁਸੀਂ ਬੈਡ, ਯੂ ਗਿਵ ਯੂਰ ਬੈਸਟ। ਅਗਲੇ ਵੀ ਘਰੋਂ ਜਿੱਤਣ ਆਇਆ, ਹੁਣ ਇੱਦਾਂ ਤਾਂ ਹੈ ਨਹੀਂ ਤੁਸੀਂ ਚਲੇ ਗਏ ਹੋ, ਰਾਈਟ। ਯੂ ਜਸਟ ਇੰਪਰੂਵ। ਆਮ ਪ੍ਰੀਟੀ ਸ਼ੋਰ ਯੂਰ ਸੈਕਿੰਡ ਕੰਪੀਟੀਸ਼ਨ ਵਾਜ਼ ਬੈਟਰ ਦੈਨ ਯੂਰ ਫਰਸਟ, ਸੋ ਮਚ ਬੈਟਰ, ਰਾਈਟ। ਸੋ ਯੂ ਲਰਨ ਫਰਮ ਯੂਰ ਮਿਸਟੇਕਸ। ਜੇ ਤਾਂ ਤੁਸੀਂ ਸੈਕਿੰਡ ਕੰਪੀਟੀਸ਼ਨ 'ਤੇ ਹੋਰ ਥੱਲੇ ਆ ਗਏ, ਦੈਨ ਦੈਟਸ ਕੰਸਰਨਿੰਗ ਕਿ ਆਪਾਂ ਇੰਪਰੂਵ ਨਹੀਂ ਕੀਤਾ ਕੁਛ। ਹੁਣ ਪਹਿਲੇ ਕੰਪੀਟੀਸ਼ਨ ਵਾਲੇ ਦਿਨ ਜਦੋਂ ਮੈਂ ਪਹਿਲੀ ਵਾਰੀ ਕੰਪੀਟ ਕਰਨਾ ਸੀਗਾ, I messaged my coach in the morning. I was like, I'm not going on stage. I won't blame you. I don't have those texts right now. ਨਹੀਂ ਤਾਂ ਮੈਂ ਇੱਥੇ ਪਾ ਦਿੰਦਾ। ਮੈਨੂੰ ਕਿਹਾ, ਮੈਂ ਸਟੇਜ 'ਤੇ ਨਹੀਂ ਜਾ ਰਿਹਾ। Thank you for your help, right? ਤੇ I'm not blaming you for anything. You did your best. It's my fault. ਉਹਦਾ ਮੈਸੇਜ ਹੈ, shut the fuck up, send me your pictures. Right? Okay. So ਉਹਨੇ ਮੈਨੂੰ ਕਿਹਾ ਫੋਟੋਆਂ ਭੇਜ। ਮੈਂ ਉੱਥੇ ਗਿਆ, ਉਹ ਕਹਿੰਦਾ ਮੈਂ ਤੇ ਕੰਨ 'ਤੇ ਮਾਰਨੀ ਹੈ ਜੀ, ਇੱਦਾਂ ਦੀ ਚਵਲ ਮਾਰੀ ਨਾ ਮੁੜ ਕੇ। ਕਹਿੰਦਾ ਕੀ ਖਾਧਾ ਸਵੇਰ ਦਾ ਇਹ? ਮੈਂ ਕਿਹਾ ਇੱਦਾਂ। ਕਹਿੰਦਾ ਤੂੰ ਜਾਣਾ ਸਟੇਜ 'ਤੇ। ਮੈਂ ਕਿਹਾ ਓਕੇ ਠੀਕ ਆ। ਸੈਕਿੰਡ ਕੰਪੀਟੀਸ਼ਨ ਜਦੋਂ ਮੇਰਾ ਆਇਆ, ਜਿਹੜਾ ਕਹਿ ਲਓ ਪੀਕ ਵੀਕ ਹੁੰਦਾ ਵਾ, ਜਾਂ ਫਿਰ ਜਿਹੜੇ ਲਾਸਟ ਵਾਲੇ 6 ਵੀਕ ਹੁੰਦੇ ਆ, ਉਦੋਂ ਜਦੋਂ ਤੁਸੀਂ ਫੂਡ ਡਰੋਪ ਕਰਨਾ ਹੁੰਦਾ, ਕਈ ਚੀਜ਼ਾਂ ਹੁੰਦੀਆਂ, ਇਟ ਵਾਜ਼ ਲਾਈਕ ਅ ਜੋਕ। ਈਜ਼ੀ ਹੋ ਗਿਆ ਸੀ, ਬਹੁਤ ਈਜ਼ੀ ਹੋ ਗਿਆ ਸੀਗਾ, ਰਾਈਟ। I learned how to control myself. Exactly. ਕਿਉਂਕਿ ਤੁਸੀਂ ਜਦੋਂ ਬਿੰਜ ਕਰਦੇ ਹੋ, ਜਦੋਂ ਤੁਹਾਨੂੰ ਭੁੱਖ ਲੱਗਦੀ ਆ, ਤੁਸੀਂ ਕਹਿੰਦੇ ਹੋ ਚੱਲ ਮੈਂ ਇੱਕ ਕੁੱਕੀ ਖਾ ਲਈ, ਮੈਂ ਇੱਕ ਪੂਰਾ ਪੈਕਟ ਖਾ ਲੈਣਾ, ਕੋਈ ਨਾ ਅੱਜ ਚੀਟ ਤਾਂ ਹੋਈ ਗਿਆ, ਚੱਲ ਇੱਕ ਪੈਕਟ ਖਾ ਲਿਆ, ਅੱਜ ਦਿਨ ਚੀਟ ਕਰ ਲੈਣਾ, ਚਲੋ ਰਾਤੀ ਆਈਸਕ੍ਰੀਮ ਵੀ ਖਾ ਲੈਂਦੇ ਆ, ਚਲੋ ਰਾਤੀ ਆਪਾਂ ਇਹ ਵੀ। ਉਦੋਂ ਇੱਦਾਂ ਹੁੰਦਾ, ਦਿਮਾਗ ਨਹੀਂ ਰੱਜਦਾ, ਢਿੱਡ ਰੱਜਿਆ ਹੁੰਦਾ। Exactly. It's all about mind. It's all about mind. So anytime anybody tries anything, you are a winner, right? ਸੋ ਇੱਦਾਂ ਨਹੀਂ ਹੁੰਦਾ ਕਿ ਤੁਸੀਂ ਨਹੀਂ ਕੀਤਾ। ਹਾਂ, ਇੱਕ ਬਹੁਤ ਵੱਡੀ ਡਿਜ਼ੀਜ਼ ਆ ਇਹ ਕਿ ਜਦੋਂ ਤੁਸੀਂ ਆਪਣੇ ਆਪ ਨੂੰ ਕਿਸੇ ਨਾਲ ਕੰਪੇਅਰ ਕਰਦੇ ਹੋ, ਆਪਣੇ ਬੱਚਿਆਂ ਨੂੰ, ਆਪਣੇ ਆਪ ਨੂੰ, ਆਪਣੇ ਮਾਂ ਪਿਓ ਨੂੰ, ਆਪਣੇ ਸਰਕਮਸਟੈਂਸਿਸ ਨੂੰ। ਨੈਵਰ ਕੰਪੇਅਰ ਵਿਦ ਸਮਬਡੀ ਐਲਸ। ਯੂ ਆਰ ਡਿਫਰੈਂਟ, ਯੂ ਬੋਰਨ ਡਿਫਰੈਂਟ, ਰਾਈਟ। ਯੂ ਹੈਵ ਅ ਡਿਫਰੈਂਟ ਗਿਫਟ ਜਿਹੜਾ ਰੱਬ ਨੇ ਤੁਹਾਨੂੰ ਹੀ ਦਿੱਤਾ ਹੋਇਆ। ਇਟਸ ਯੂਅਰ ਡਿਊਟੀ ਟੂ ਡਿਸਕਵਰ ਇਟ। ਜੇ ਤੁਸੀਂ ਨਹੀਂ ਡਿਸਕਵਰ ਕਰਦੇ ਹੈਗੇ, ਦੈਨ ਯੂ ਆਰ ਟੇਕਿੰਗ ਦੈਟ ਗਿਫਟ ਬੈਕ ਵਿਦ ਯੂ। ਐਗਜ਼ੈਕਟਲੀ। ਰੱਬ ਨੇ ਕਹਿਣਾ ਤੈਨੂੰ ਆਹ ਚੀਜ਼ਾਂ ਦਿੱਤੀਆਂ ਸੀਗੀਆਂ, ਕਿੱਥੇ ਆ? ਤੂੰ ਆਹ ਫਲਾਣੇ ਨੂੰ ਦੇਖ ਕੇ ਰੀਅਲ ਸਟੇਟ 'ਚ ਵੜ ਗਿਆ, ਜਾਂ ਇੰਸ਼ੋਰੈਂਸ 'ਚ ਵੜ ਗਿਆ, ਜਾਂ ਤੂੰ ਫਲਾਣਾ ਪ੍ਰੋਡਕਟ ਪ੍ਰਮੋਟ ਕਰਨ ਲੱਗ ਗਿਆ, ਜਾਂ ਤੂੰ ਹੋਰ ਚੀਜ਼ 'ਚ ਚਲਾ ਗਿਆ। ਤੇਰਾ ਗਿਫਟ ਆਹ ਸੀਗਾ, ਧਿਆਨ ਕਿਉਂ ਨਹੀਂ ਦਿੱਤਾ ਇਸ ਬਾਰੇ? ਲਾਈਕ ਹੀ ਹੈਜ਼ ਗਿਵਨ ਅਸ, ਜਦ ਤੱਕ ਆਪਾਂ ਬੌਰਨ ਹੋਇਆ ਉਹਨਾਂ ਨੇ ਦੇ ਕੇ ਭੇਜਿਆ। ਬਟ ਅਗੇਨ ਲੱਭਣਾ, ਜਦੋਂ ਅਪੋਰਚੁਨਿਟੀਜ਼ ਆ ਰਹੀ ਆ, ਅਤੇ ਉਹਨੂੰ ਚੰਗੀ ਤਰ੍ਹਾਂ ਗ੍ਰੈਬ ਕਰਕੇ ਅੱਗੇ ਵਧਣਾ ਇਜ਼ ਆਵਰ ਡਿਊਟੀ। ਐਂਡ ਹਾਰਡ ਵਰਕ ਤਾਂ ਸਾਨੂੰ ਹੀ ਕਰਨਾ ਪੈਣਾ ਆ, ਕੋਈ ਹੋਰ ਆ ਕੇ ਤਾਂ ਕਰੂਗਾ ਨਹੀਂ ਸਾਡੇ ਲਈ। ਅਤੇ ਕੋਈ ਮੈਜਿਕ ਪਿਲ ਤਾਂ ਹੋਊਗੀ ਨਹੀਂ। ਤੁਹਾਡਾ ਵੈਜੀਟੇਰੀਅਨ ਜਿਹੜੇ ਸੋਰਸ ਹੁੰਦੇ ਆ ਪ੍ਰੋਟੀਨ ਦੇ, ਹੈ ਨਾ, ਉਹਨਾਂ ਵਿੱਚ ਕਈ ਵੇ ਆਈਸੋਲੇਟ ਪ੍ਰੋਟੀਨ ਵੀ ਹੁੰਦੇ ਆ ਜਿਹੜੇ ਫੁੱਲੀ ਵੈਜੀਟੇਰੀਅਨ ਨਹੀਂ ਹੁੰਦੇ।
ਸੋ ਜਿਹੜੇ ਬੰਦੇ ਵੀਗਨ ਆ, ਵੈਜੀਟੇਰੀਅਨ ਆ, ਜਾਂ ਫਿਰ ਜਿਹੜੇ ਆਪਣੇ ਸਿੰਘ ਸਿੰਘਣੀਆਂ ਹੈਗੇ ਆ ਜਿਹੜੇ ਕਿ ਵੈਜੀਟੇਰੀਅਨ ਪ੍ਰੋਟੀਨ ਲੈਣਾ ਚਾਹੁੰਦੇ ਆ, ਉਹ ਕਿੱਦਾਂ ਉਹ ਚੀਜ਼ ਨੂੰ ਆਇਡੈਂਟੀਫਾਈ ਕਰ ਸਕਦੇ ਆ? ਲਾਈਕ ਜਿਵੇਂ ਆਈਸੋਲੇਟ ਵੇ ਲਾਈਕ ਪਾਊਡਰਸ ਤੋਂ ਇਲਾਵਾ ਨੈਚੁਰਲ ਫੂਡ ਸੋਰਸ ਬਥੇਰੇ ਆ ਅੱਜ ਦੀ ਡੇਟ 'ਚ ਤਾਂ ਬਥੇਰੇ ਆ। ਜਿਵੇਂ ਵੀਗਨ ਚਿਕਨ ਵੀ ਮਿਲ ਜਾਂਦਾ ਅੱਜ ਕੱਲ੍ਹ, ਅਤੇ ਯਾ ਵੀਗਨ ਸੌਸੇਜਿਸ ਮਿਲ ਜਾਂਦੇ ਆ। ਆਈ ਨੋ ਉਹ ਜ਼ਿਆਦਾ ਪ੍ਰੋਸੈਸਡ ਆ, ਉਹਨਾਂ ਨੂੰ ਉਸ ਦਿਨ ਲਈ ਰੱਖਣਾ ਚਾਹੀਦਾ ਹੈ। ਜਿਵੇਂ ਜਿਹੜੇ ਦਿਨ ਤੁਸੀਂ ਮੀਲ ਪ੍ਰੈਪ ਨਹੀਂ ਕਰ ਪਾਏ ਤਾਂ ਉਹਨਾਂ ਨੂੰ ਮਾਈਕ੍ਰੋਵੇਵ ਕਰਕੇ ਤੁਸੀਂ ਖਾ ਸਕਦੇ ਈਜ਼ੀ। ਅਦਰ ਦੈਨ ਦੈਟ ਟੋਫੂ, ਨੋਰਮਲ ਸੋਇਆ ਚੰਕਸ, ਗ੍ਰੈਨੂਲਸ ਜਿਹੜੇ ਬਰੀਕ ਵਾਲੇ ਹੁੰਦੇ ਆ ਉਹ ਹੋ ਗਏ, ਇਹਦਾਮਾਮੇ ਹੋ ਗਏ। ਇਹਦਾਮਾਮੇ ਕਹਿੰਦੇ ਆ, ਇਹਦਾਮਾਮੇ, ਮੈਂ ਅਡਾਮਾਮੇ ਕਹਿੰਦਾ ਹੁੰਦਾ, ਮੈਂ ਇਹਦਾਮਾਮੇ ਵਟਐਵਰ, ਯਾ ਇਹਦਾਮਾਮੇ ਹੋ ਗਏ, ਗ੍ਰੀਕ ਯੋਗਰਟ ਹੋ ਗਿਆ, ਪਨੀਰ ਹੋ ਗਿਆ। ਲਾਈਕ ਅਗੇਨ ਇਫ ਯੂ ਆਰ ਲੈਕਟੋਜ਼ ਫਾਈਨ, ਪਨੀਰ ਹੋ ਗਿਆ ਇਫ ਯੂ ਆਰ ਨਾਟ ਵੀਗਨ, ਚਿਕਪੀਸ ਹੋ ਗਏ, ਲੈਂਟਿਲਸ ਹੋ ਗਈ। ਅਗੇਨ ਮੈਕਰੋ ਨਿਊਟ੍ਰੀਐਂਟਸ ਜਿਹੜੇ ਆ ਉਹ ਥੋੜ੍ਹੇ ਸਾਨੂੰ ਮੈਜਰਮੈਂਟਸ ਦੇ ਨਾਲ ਕਰਨੇ ਪੈਣੇ ਆ, ਬਟ ਯੂ ਡੂ ਗੈਟ ਇਨਫ ਪ੍ਰੋਟੀਨ ਇਫ ਯੂ ਅਗੇਨ ਪਰ ਪ੍ਰੋਪਰਲੀ ਮੈਜਰ ਕਰਕੇ ਖਾਣਾ ਹੈ। I feel like as long as you stay away from processed food and you don't kill the food you're cooking, which means ਤੜਕੇ ਲਾ ਕੇ ਘਿਓ ਪਾ ਕੇ, then it gives you the nutrients. Yeah. Yes. ਮੈਂ ਰੋਟੀ ਵੀ ਖਾਣਾ, yes, right? Yeah. ਬਾਬਾ ਜੀ ਦੀ ਕਿਰਪਾ, ਬਾਬਾ ਜੀ ਵਾਪਸ ਲੈ ਲਾ, still have abs, right? so ਇੱਕ ਵਾਰੀ ਮੈਂ ਪੋਸਟ ਪਾਈ ਫੇਸਬੁੱਕ ਤੇ, ਮੈਂ ਕਿਹਾ ਮੈਂ ਸਟੇਟਸ ਪਾਇਆ ਜਦੋਂ ਫੇਸਬੁੱਕ ਚਲਾਉਂਦਾ ਹੁੰਦਾ, ਮੈਂ ਕਿਹਾ ਬਾਬਾ ਸਾਰਿਆਂ ਨੂੰ ਐਬਸ ਦੇਈ, ਪਰ ਸ਼ੁਰੂ ਮੇਰੇ ਤੋਂ ਸੋ ਹੁਣ ਹੈਗਾ ਆ ਮੇਰੇ ਕੋਲ, ਬਟ ਜੇ ਤੁਸੀਂ ਘਰ ਦਾ ਫੂਡ ਖਾਂਦੇ ਹੋ ਉਹਦੇ ਨਾਲ ਵੀ ਤੁਹਾਡੇ ਐਬਸ ਨਿਕਲ ਸਕਦੇ, ਹੋਊਗਾ ਨਹੀਂ ਹੁੰਦਾ। ਡੈਫੀਨਿਟਲੀ। ਕੰਪੀਟ ਕਰਦੇ ਹੋਏ ਕਦੇ ਤੁਹਾਨੂੰ ਬਾਣੇ ਕਰਕੇ ਪ੍ਰੋਬਲਮ ਤਾਂ ਨਹੀਂ ਆਈ? ਫਰਸਟ ਕੰਪੀਟੀਸ਼ਨ ਦੇ ਵਿੱਚ ਜਦੋਂ ਮੇਰਾ ਵੇ ਚੈੱਕ ਇਨ ਹੋ ਗਿਆ ਸੀਗਾ, ਵੇਟ ਹੋ ਗਿਆ ਸੀਗਾ, ਦੈਨ ਉੱਥੇ ਜਿਹੜੇ ਜੱਜਿਸ ਜਿਹੜੇ ਸੀਗੇ ਜਿਹੜੇ ਚੈੱਕ ਕਰ ਰਹੇ ਸੀਗੇ, ਦੇ ਚੈੱਕ ਯੂ ਲਾਈਕ ਫੁੱਲੀ, ਲਾਈਕ ਤੁਹਾਡੇ ਸੌਕਸ ਵੀ ਚੈੱਕ ਕਰਦੇ, ਅਤੇ ਦੇ ਆਰ ਲਾਈਕ ਕਿ ਵਾਟ ਇਜ਼ ਦਿਸ, ਲਾਈਕ ਮੈਂ ਕਿਰਪਾਨ ਨੂੰ ਹੈ ਨਾ, ਸੋ ਲਾਈਕ ਦਿਸ ਇਜ਼ ਲਾਈਕ ਅ ਰਿਲੀਜੀਅਸ ਥਿੰਗ, ਦੇ ਆਰ ਲਾਈਕ ਯਾ ਵੀ ਨੋ ਇਟ ਬਟ ਯੂ ਕੈਨ ਨਾਟ ਟੇਕ ਦਿਸ ਔਨ ਦ ਸਟੇਜ, ਲਾਈਕ ਯੂ ਕੈਨ ਵੇਅਰ ਦਿਸ ਬੈਕ ਸਟੇਜ ਬਟ ਨਾਟ ਔਨ ਦ ਸਟੇਜ। ਸੋ I was like, but why? They're like, no, you just can't because it's something different than every other competitor. You should not look different. Like ਤਾਂ ਹੀ ਤੁਹਾਨੂੰ ਕੱਪੜੇ ਵੀ ਇੱਕ ਹੀ ਬ੍ਰਾਂਡ ਦੇ ਹੁੰਦੇ ਆ, ਸਾਰਾ ਕੁਛ। So at that point, I did not say anything. I just went to the washroom and put the kirpan in my dastar, which they were fine with. They were like, it should not be visible as much. ਅਤੇ ਸੈਕਿੰਡ ਵਾਰੀ ਜਿਹੜਾ ਕੰਪੀਟੀਸ਼ਨ ਹੋਇਆ ਉਹਦੇ ਵਿੱਚ ਵੀ ਸੇਮ ਥਿੰਗ ਮੈਨੂੰ ਪਤਾ ਸੀਗੀ, ਕਿਉਂਕਿ ਮੋਸਟਲੀ ਉਹੀ ਜੱਜਿਸ ਹੋਣੇ ਸੀਗੇ। ਸੋ ਆਈ ਡਿਡ ਲਾਈਕ ਆਈ ਹੈਡ ਲਾਈਕ ਅ ਸਮਾਲ ਕਿਰਪਾਨ ਬਟ ਆਈ ਮੇਡ ਲਾਈਕ ਗਲੇ 'ਚ ਪਾ ਲਈ ਸੀਗੀ। ਐਂਡ ਦੈਨ ਬਿਫੋਰ ਆਈ ਚੈੱਕਡ ਇਨ, ਪਹਿਲਾਂ ਜਾ ਕੇ ਮੈਂ ਇਹੀ ਕੁਐਸਚਨ ਉਹਨਾਂ ਨੂੰ ਕੀਤਾ ਕਿ ਇਸ ਵਾਰੀ ਮੈਂ ਇੱਦਾਂ ਪਾਈ ਆ, ਦੇ ਰਿਮੈਂਬਰਡ ਮੀ, ਫਿਰ ਲਾਈਕ ਇਸ ਵਾਰੀ ਮੈਂ ਇੱਦਾਂ ਪਾਈ ਆ, ਇਜ਼ ਇਟ ਓਕੇ? ਦੇ ਲਾਈਕ ਓ ਪਰਫੈਕਟਲੀ ਫਾਈਨ ਬਿਕਾਜ਼ ਨਾਓ ਇਟ ਲੁਕਸ ਲਾਈਕ ਨੈਕਲੈਸ। ਸੋ ਦੇ ਡੋਂਟ ਗਿਵ ਯੂ ਹਾਰਡ ਟਾਈਮ ਅਗੈਨ ਇਫ ਯੂ ਆਰ ਟਰਾਈੰਗ ਟੂ ਅੰਡਰਸਟੈਂਡ ਦੈਮ, ਕਿਉਂਕਿ ਉਹ ਵੀ ਆਪਣੇ ਮਨੋਂ ਕੁਛ ਨਹੀਂ ਬਣਾ ਰਹੇ ਹੈਗੇ, ਉਹਨਾਂ ਨੂੰ ਵੀ ਕਿਹਾ ਗਿਆ ਹੈਗਾ। ਅਤੇ ਜਿਵੇਂ ਕਈ ਸਿੰਘਾਂ ਨੇ, ਨਿਹੰਗ ਸਿੰਘ ਮੇਰੇ ਹਿਸਾਬ ਨਾਲ ਗੱਜ ਸਿੰਘ ਬਾਈ ਜਦੋਂ ਆਇਆ ਸੀਗਾ ਉਹ ਦੱਸਦਾ ਸੀਗਾ, ਕਹਿੰਦਾ ਕਿ ਇੱਕ ਤਾਂ ਵੱਡੀ ਕਿਰਪਾਨ ਪਾਈ ਹੁੰਦੀ ਹੈ, ਇੱਕ ਛੋਟੀ ਪਾਈ ਹੁੰਦੀ ਆ। ਸੋ ਕਹਿੰਦਾ ਜਦੋਂ ਹੁਣ ਵਾਸ਼ਰੂਮ ਗਏ ਆ ਉਦੋਂ ਫਿਰ ਵੱਡੀ ਕਿਰਪਾਨ ਲਾ ਦੇ ਦੀ ਆ, ਛੋਟੀ ਨੂੰ ਦਮਾਲੇ 'ਚ, ਰਾਈਟ? ਸੋ ਆਈ ਥਿੰਕ ਦੈਟਸ ਰੀਜ਼ਨੇਬਲ, ਰਾਈਟ? ਅੰਡਰਸਟੈਂਡਿੰਗ ਹੋਣੀ ਚਾਹੀਦੀ ਆ, ਕੱਟੜਵਾਦ ਨਹੀਂ ਹੋਣਾ ਚਾਹੀਦਾ। ਐਗਜ਼ੈਕਟਲੀ, ਬਿਕਾਜ਼ ਅਗੇਨ ਐਟ ਦੀ ਐਂਡ ਗੁਰੂ ਨਾਨਕ ਦੇਵ ਜੀ ਨੇ ਆਪਣੀ ਸਾਰੀ ਉਮਰ ਸਭ ਨੂੰ ਲਵ ਕਾਈਂਡਨੈਸ ਸਪਰੈਡ ਕਰਨ 'ਚ ਲਾਤੀ ਕਿ ਡੋਂਟ ਵਹਿਮਾਂ ਭਰਮਾਂ 'ਚੋਂ ਨਿਕਲੋ। ਐਂਡ ਅੱਜ ਆਪਾਂ ਉਹੀ ਕਰਦੇ ਪਏ ਹਾਂ ਅਤੇ ਕੋਈ ਸਿੱਖਿਆ ਨਹੀਂ ਲਈ ਆਪਾਂ। 100%। ਸਿੱਖ ਬਾਣੇ ਦੇ ਵਿੱਚ ਕੁੜੀਆਂ ਆਪਾਂ ਨੂੰ ਜਿੰਮ 'ਚ ਕਿਉਂ ਨਹੀਂ ਜ਼ਿਆਦਾ ਦਿਖਦੀਆਂ ਹੈਗੀਆਂ? ਮੈਨੂੰ ਰੀਸੈਂਟਲੀ ਥੋੜ੍ਹੀਆਂ ਜਿਹੀਆਂ ਦੇਖਣ ਨੂੰ ਆਈਆਂ ਨੇ, ਬਟ ਆਈ ਐਡਮਾਇਰ ਯੂਰ ਵਰਕ ਅ ਲਾਟ। ਰੀਜ਼ਨ ਵਾਈ? ਕਿਉਂਕਿ ਮੈਨੂੰ ਲੱਗਦਾ ਪਰਸਨਲੀ, ਇੱਕ ਬਾਈ ਨਾਲ ਹੋਰ ਮੈਂ ਪੋਡਕਾਸਟ ਕਰਨਾ, ਇਹ ਟੋਪਿਕ ਜਿਹੜਾ ਮੈਂ ਚਾਹੁੰਦਾ ਕਿ ਸਪਰੈਡ ਹੋਵੇ ਜ਼ਿਆਦਾ, ਕਿ ਜਿਹੜੀ ਤੁਸੀਂ ਇੱਕ ਵਾਰੀ ਪੌਲ ਛਕਣ ਤੋਂ ਬਾਅਦ, ਅੰਮ੍ਰਿਤ ਛਕਣ ਤੋਂ ਬਾਅਦ ਤੁਸੀਂ ਇਕੱਲੀ ਬਾਣੀ ਅਤੇ ਕੇਸ ਕਤਲ ਕਰਾਉਣ ਤੋਂ ਨਹੀਂ ਵਰਜਿਆ, ਤੁਹਾਡੀ ਕਹਿ ਲਓ ਵਰਜਿਸ਼ ਵੀ ਓਨੀ ਇੰਪੋਰਟੈਂਟ ਆ। ਸੰਤ ਸਿਪਾਹੀ ਹੈ, ਇਟਸ ਨਾਟ ਓਨਲੀ ਸੰਤ, ਇਟਸ ਨਾਟ ਜਸਟ ਆਊਟਸਾਈਡ। ਹਾਂ, ਸੰਤ ਸਿਪਾਹੀ ਤੁਹਾਡਾ ਕਹਿ ਲਓ ਵਰਜਿਸ਼ ਵੀ ਓਨੀ ਇੰਪੋਰਟੈਂਟ ਆ। ਜੇ ਕਹੀਏ ਕਿ ਜਿਹੜੇ ਆਪਣੇ ਸਿੰਘ ਆ ਉਹ ਇਕੱਲੇ ਪਾਠ ਹੀ ਕਰਦੇ ਸੀਗੇ, ਸਰੀਰ ਨੂੰ ਚੰਡ ਕੇ ਨਹੀਂ ਸੀ ਰੱਖਦੇ, ਦੈਟਸ ਨਾਟ ਰਾਈਟ। ਸੋ ਜਿੰਨੇ ਵੀ ਸਿੰਘ ਸਿੰਘਣੀਆਂ ਹੈਗੇ ਆ ਆਪਣੇ, ਨੂੰ ਸੁੱਟਦੇ ਹੋ ਆਪਣਾ ਇੱਕ ਥਾਂ 'ਤੇ ਲਾਉਣ ਦੇ ਲਈ,
ਰਾਈਟ, ਕਿਉਂਕਿ ਇੱਕ ਤੰਦਰੁਸਤ ਫਿੱਟ ਤਗੜੇ ਸਰੀਰ ਦੇ ਵਿੱਚ ਹੀ ਰੱਬ ਆਉਂਦਾ ਵਾ। ਯੈਸ, ਐਂਡ ਹੈਲਦੀ ਬ੍ਰੇਨ ਵੀ ਉੱਥੇ ਹੀ ਵਸਦਾ ਹੈ। ਹਾਂ, ਯੈਸ। ਸੋ ਇੰਪੋਰਟੈਂਟ ਬਹੁਤ ਆ, ਕਿਉਂਕਿ ਇੱਕ ਪਾਰਟ ਮੇਰਾ ਹੋਰ ਆ, ਮੇਬੀ ਤੁਸੀਂ ਇਹਦਾ ਆਨਸਰ ਵਧੀਆ ਦੇ ਸਕਦੇ ਹੋ। ਮੇਕਅਪ ਕਰਨਾ, ਭਰਵੱਟੇ ਬਣਾਉਣਾ, ਰਾਈਟ, ਕੀ ਇਹਦੀ ਕਹਿ ਲਓ ਗਾਈਡਲਾਈਨ ਹੁੰਦੀ ਆ ਵਨਸ ਯੂ ਸਟਾਰਟ ਵੇਅਰਿੰਗ ਦ ਮਾਲਾ, ਤੁਸੀਂ ਅੰਮ੍ਰਿਤ ਛਕਿਆ ਹੋਇਆ, ਰਾਈਟ? ਕਿਉਂਕਿ ਕੁਛ ਕੁ ਮੈਂ ਦੇਖਦਾ ਇਨਫਲੂਐਂਸਰ ਜਿਨ੍ਹਾਂ ਨੇ ਦਮਾਲਾ ਪਾਇਆ ਹੁੰਦਾ ਵਾ, ਰਾਈਟ? ਓਕੇ, ਮੈਂ ਵੀ ਚਲੋ ਸਾਫਾ ਬੰਨ੍ਹਦਾ ਵਾਂ, ਰਾਈਟ, ਅਤੇ ਮੇਰੀ ਦਾੜੀ ਕੱਟੀ ਹੋਈ ਆ, ਬਟ ਮੈਂ ਕਿਸੇ ਵੀ ਪਾਰਟ 'ਤੇ ਨਹੀਂ ਕਹਿਦਾ ਕਿ ਮੈਂ ਪ੍ਰੋਪਰ ਸਿੱਖ ਹਾਂ। ਰਸਤੇ 'ਤੇ ਹਾਂ ਮੈਂ, ਰਾਈਟ? ਅਤੇ ਦੇਖਦੇ ਹਾਂ ਕੀ ਬਣਦਾ। ਹਾਂ, ਬਾਬਾ ਜੀ ਮਿਹਰ ਕਰਨ। ਬਟ ਜੇ ਤੁਸੀਂ ਐਕਚੁਅਲ 'ਚ ਅੰਮ੍ਰਿਤ ਛਕਿਆ ਹੋਇਆ, ਰਾਈਟ, ਅਤੇ ਤੁਸੀਂ ਦਮਾਲਾ ਬੰਨ੍ਹ ਕੇ, ਰਾਈਟ, ਭਰਵੱਟੇ ਬਣਾ ਸਕਦੇ ਹੋ, ਮੇਕਅਪ ਕਰ ਸਕਦੇ ਹੋ, ਕਈ ਫੀਮੇਲਸ ਦੇ ਫੇਸ਼ੀਅਲ ਹੇਅਰ ਵੀ ਆ ਜਾਂਦੇ ਆ, ਰਾਈਟ? ਸੋ ਕੀ ਹੁੰਦਾ ਕ੍ਰਾਈਟੀਰੀਆ ਇਹਦਾ? ਲਾਈਕ ਸਿੰਪਲ ਐਜ਼ ਦੈਟ ਕਿ ਜਿਵੇਂ ਆਪਾਂ ਆਪਣੇ ਜਿਹੜੇ ਹੈਡ ਦੇ ਕੇਸ ਹੁੰਦੇ ਆ ਉਹਨਾਂ ਦੇ ਆਪਾਂ ਬੇਦ ਵੀ ਨਹੀਂ ਕਰ ਸਕਦੇ, ਇੱਦਾਂ ਆਪਾਂ ਆਪਣੇ ਸਾਰੇ ਸਰੀਰ ਦੇ ਕਿਸੇ ਵੀ ਪਾਰਟ ਦੇ ਕੇਸ ਦੀ ਬੇਦ ਵੀ ਨਹੀਂ ਕਰ ਸਕਦੇ। ਐਟ ਦ ਸੇਮ ਟਾਈਮ ਮੈਂ ਲਾਈਕ ਅਗੇਨ ਇਟ ਕਮਸ ਟੂ ਇਨਸਿਕਿਉਰਿਟੀਜ਼ ਕਿ ਕਿਉਂਕਿ ਲੜਕੀਆਂ ਨੂੰ ਇੱਦਾਂ ਸੋਸਾਇਟੀ ਨੇ ਪ੍ਰੈਜ਼ੈਂਟ ਦਿਖਾਇਆ ਹੋਇਆ ਕਿ ਲੜਕੀਆਂ ਮਤਲਬ ਕਲੀਨ ਫੇਸ, ਬਿਊਟੀਫੁਲ ਫੇਸ, ਲਾਈਕ ਆਵਰ ਗਲਾਸ ਫਿਗਰ, ਬਟ ਨਾਟ ਐਵਰੀ ਫੀਮੇਲ ਇਜ਼ ਲਾਈਕ ਦੈਟ, ਰਾਈਟ? ਅਤੇ ਪਹਿਲੀ ਗੱਲ ਤਾਂ ਇੱਥੇ ਆਉਂਦੀ ਹੈ ਕਿ ਇਟਸ ਦੇਅਰ ਪਰਸਨਲ ਚੋਇਸ ਐਟ ਦੀ ਐਂਡ ਅੰਟਿਲ ਅਨਲੈਸ ਇਫ ਦੇਅਰ ਨਾਟ, ਜਿਵੇਂ ਉਹ ਕੇਸਾਂ ਦੀ ਬੇਦਬੀ ਨਹੀਂ ਕਰ ਰਹੇ ਆ, ਫਾਈਨ, ਬਟ ਇਫ ਲਾਈਕ ਜੇ ਕੇਸ ਹੀ ਕਤਲ ਕਰਾਉਣੇ ਪੈ ਰਹੇ ਆ ਦੈਨ no one is perfect, you can like prepare yourself, come back, ਕਿਉਂਕਿ ਜਿੰਨਾ ਬੇਅੰਤ ਸਾਡਾ ਗੁਰੂ ਆ ਉਹਦੇ ਲਈ ਆ ਚੀਜ਼ਾਂ ਮੈਨੂੰ ਨਹੀਂ ਲੱਗਦਾ ਕਿ ਬਹੁਤ ਜ਼ਿਆਦਾ ਮੈਟਰ ਕਰਦੀਆਂ ਹੋਣਗੀਆਂ। these are rules, I completely agree, but ਆਪਾਂ ਸਾਰੇ ਉਹਨਾਂ ਦੇ ਬੱਚੇ ਆ। ਜਿਵੇਂ ਜੇ ਕੋਈ ਫਾਦਰ ਆਪਣੇ ਬੱਚੇ ਨੂੰ ਛੋਟੀ ਵੱਡੀ ਗਲਤੀ ਪਿੱਛੇ ਡਾਂਟ ਸਕਦਾ, ਮਾਰ ਸਕਦਾ ਹੈ, ਝਿੜਕ ਸਕਦਾ ਹੈ, ਪਰ ਉਹ ਤੋਂ ਰਿਸ਼ਤਾ ਨਹੀਂ ਤੋੜ ਸਕਦਾ। ਅਤੇ ਸੇਮ ਉੱਦਾਂ ਹੀ ਚੀਜ਼ ਆ, ਜਿੱਥੇ ਸਾਡੀ ਤੋਂ ਗਲਤੀ ਹੁੰਦੀ ਹੈ, ਸਾਰਿਆਂ ਤੋਂ ਹੁੰਦੀ ਆ, ਮੇਰੇ ਤੋਂ ਵੀ ਹੁੰਦੀ ਆ, ਪਲ ਪਲ 'ਤੇ ਹੁੰਦੀ ਹੋਣੀ ਆ, ਪਰ ਇੱਦਾਂ ਨਹੀਂ ਹੈਗਾ ਕਿ ਆਪਾਂ ਉਹਨੂੰ ਰੈਕਟੀਫਾਈ ਕਰਨ ਲਈ ਆਪਾਂ ਪਛਤਾਤਾਪ ਨਹੀਂ ਕਰ ਸਕਦੇ ਜਾਂ ਅਰਦਾਸ ਨਹੀਂ ਕਰ ਸਕਦੇ ਜਾਂ ਕੁਛ ਇੱਦਾਂ ਦਾ। ਕੁੜੀਆਂ ਜ਼ਿਆਦਾ ਪ੍ਰੋਨ ਟੂ ਗਲਤੀਆਂ ਹੋ ਜਾਂਦੀਆਂ ਜਸਟ ਬਿਕੋਜ਼ ਉਹਨਾਂ ਨੂੰ ਉਹਨਾਂ ਦੀ ਇੱਕ ਇਮੇਜ ਬਣੀ ਹੋਈ ਹੈ ਕਿ ਤੁਸੀਂ ਇੱਦਾਂ ਦੇ ਦਿਖਣੇ ਚਾਹੀਦੇ ਹੋ। ਜੇ ਕੋਈ ਕੁੜੀ ਉਸ ਇਮੇਜ ਤੋਂ ਬਾਹਰ ਥੋੜ੍ਹੀ ਜਿਹੀ ਦਿਖਦੀ ਹੈ, ਸੋ ਦੇਅਰ ਲਾਈਕ ਅੱਛਾ, ਮਤਲਬ ਕੁਛ ਕਹਿਣਗੇ ਨਹੀਂ, ਜਜਮੈਂਟਲ, ਜਾਂ ਦੇ ਲੁੱਕ ਅਪ ਟੂ ਡਾਊਨ। ਜਿਵੇਂ ਅੱਜ ਮੈਂ ਹੁਣ ਸੂਟ ਪਾ ਕੇ ਜਿਮ ਤੋਂ ਹੀ ਤਿਆਰ ਹੋ ਕੇ ਆਈ ਹਾਂ, ਐਵਰੀਵਨ ਵਾਜ਼ ਲਾਈਕ ਵਾਟਸ ਗੋਇੰਗ ਔਨ, ਬਟ ਕੋਈ ਬੰਦਾ ਇਹਨੂੰ ਇੱਦਾਂ ਲੈਂਦਾ ਕਿ ਆਈ ਸਟੈਂਡ ਆਊਟ, ਕੋਈ ਬੰਦਾ ਇਹਨੂੰ ਲੱਗਦਾ ਕਿ ਯਾਰ ਇਟਸ ਅ ਸ਼ੇਮ ਕਿ ਸਾਰੇ ਮੈਨੂੰ ਕਿਉਂ ਦੇਖ ਰਹੇ ਆ। ਇਫ ਯੂਰ ਮੈਂਟਲ ਐਂਡ ਫਿਜ਼ੀਕਲ ਇਜ਼ ਨਾਟ ਸਟਰੋਂਗ, ਤੁਸੀਂ ਉਹਨੂੰ ਨੈਗੇਟਿਵ ਵੱਲ ਲਓਗੇ। ਜੇ ਤੁਹਾਡਾ ਮੈਂਟਲ ਅਤੇ ਫਿਜ਼ੀਕਲ ਸਟਰੋਂਗ ਆ, ਤੁਸੀਂ ਨੈਗੇਟਿਵ ਨੂੰ ਵੀ ਇੱਕ ਵਧੀਆ ਕੰਪਲੀਮੈਂਟ ਤਰੀਕੇ ਨਾਲ ਲਓਗੇ। ਇਹ ਮੈਂ ਆਪਣੇ ਅੰਦਰ ਚੇਂਜ ਦੇਖਿਆ ਜਦੋਂ ਤੋਂ ਮੈਂ ਜਿਮ ਸਟਾਰਟ ਕੀਤਾ ਅਤੇ ਜ਼ਿਆਦਾ ਬਾਣੀ ਪੜ੍ਹਨਾ ਸਟਾਰਟ ਕੀਤਾ। ਮੈਨੂੰ ਪਹਿਲਾਂ ਫਰਕ ਪੈਂਦਾ ਸੀ, ਤਾਂ ਹੀ ਮੈਂ ਫਿਟਨੈਸ ਸਟਾਰਟ ਕੀਤੀ, ਕਿਉਂਕਿ ਮੈਂ ਲੋਕ ਆਰ ਲਾਈਕ ਬੁਲਿੰਗ ਮੀ ਕਿ ਤੂੰ ਮੋਟੀ ਆ, ਤੂੰ ਮੁੰਡਿਆਂ ਵਾਂਗਾ, ਬਟ ਦੈਨ ਓਵਰ ਟਾਈਮ ਆਈ ਵਾਜ਼ ਲਾਈਕ ਆਈ ਐਮ ਸਟਰੋਂਗ, ਲਾਈਕ ਆਈ ਫੀਲ ਸਟਰੋਂਗ ਐਂਡ ਆਈ ਐਮ ਨਾਟ ਕੰਪੇਅਰਿੰਗ ਕਿ ਅਦਰਸ ਆਰ ਨਾਟ ਸਟਰੋਂਗ, ਬਟ ਉਹ ਚੀਜ਼ ਨੇ ਮੈਨੂੰ ਮੇਰੇ ਮਾਈਂਡ ਸੈਟ ਨੂੰ ਇੰਨਾ ਚੇਂਜ ਕੀਤਾ ਕਿ ਇਫ ਪੀਪਲ ਆਰ ਲੁਕਿੰਗ ਐਟ ਮੀ, ਆਈ ਡੋਂਟ ਕੇਅਰ ਵਾਟ ਦੇ ਆਰ ਥਿੰਕਿੰਗ ਅਬਾਊਟ ਮੀ। At the end of the day, I know what I am inside me. Like a lot of people still judge me that you don't cover your head in the gym. This is like a very common topic which people keep commenting on my post. ਕਈ ਵਾਰ ਤੁਹਾਡੇ ਕੇਸ ਕੀ ਨਹੀਂ ਬੰਨੀ ਹੁੰਦੀ ਜਿਮ ਦੇ ਵਿੱਚ? Yes, in the gym. I have 3 big injuries, 2 concussions and 1 shoulder dislocation. ਜਿਮ ਤੇ ਹੋਈ ਸੀ ਕਿ ਜਦੋਂ ਮੈਨੂੰ ਇਨਫ ਨੌਲੇਜ ਨਹੀਂ ਸੀਗੀ। ਬੈਂਚ ਪਰ ਚਲਾਉਂਦੇ ਹੋਏ ਛਾਤੀ ਦੇ ਸੱਟ ਲੈਣੇ ਬਾਅਦ ਮੇਰੇ ਸ਼ੋਲਡਰ ਡਿਸਲੋਕੇਸ਼ਨ ਬੈਂਚ ਪ੍ਰੈਸ ਵੱਲ ਗਲਤ ਰੈਕ ਕਰਨ ਵੇਲੇ ਹੋਈ ਸੀ, ਅਤੇ ਮੇਰੇ ਰੈਕ ਹਿੱਟ ਹੋਇਆ ਸੀ ਹੈਡ 'ਤੇ ਇੱਥੇ, ਅਤੇ ਸਪਲਿਟ ਓਪਨ ਕਰਕੇ ਉਹਦੇ ਕਰਕੇ ਮੈਨੂੰ ਕਨਕਸ਼ਨ ਹੋਇਆ ਸੀ। ਸੋ ਆਫਟਰ ਦੈਟ ਦ ਪ੍ਰੋਬਲਮ ਆਈ ਫੇਸਡ ਇਜ਼ ਇਫ ਆਈ ਹੈਡ ਅ ਲੋਟ ਆਫ ਵੇਟ ਔਨ ਮਾਈ ਹੈਡ ਐਂਡ ਆਈ ਐਮ breathing, bracing nice, like tight and lifting heavy, my neck gets like I can't even move my neck. Like my neck and my traps suffers a lot. That's the reason. Ice pack ਰੱਖਿਆ ਕਰੋ। Yeah, I keep gun, I keep that वो ਜਿਹੜੀ cream ਹੁੰਦੀ ਆ ice pack, okay. So ਉਹ ਤੋਂ ਨਾ Amazon ਤੋਂ neck ਤੇ ਪਾਉਣ ਵਾਲਾ ice pack ਜਿਹੜਾ freeze ਕਰਕੇ ਰੱਖ ਸਕਦੇ ਆ, yeah, ਉਹ ਸਵੇਰੇ ਰੱਖ ਲਿਆ ਕਰੋ, ਕਿਉਂਕਿ ਵਰਕ ਲੋਡ ਕਰਕੇ
ਸਟ੍ਰੈਸ ਕਰਕੇ ਕਈ ਚੀਜ਼ਾਂ ਕਰਕੇ ਤੁਹਾਡੇ ਟਰੈਪ ਇੰਗੇਜ ਹੁੰਦੇ ਆ ਤੇ ਜਦੋਂ ਆਲਾ ਏਰੀਆ ਟਾਈਟ ਹੋਣ ਲੱਗ ਜਾਂਦਾ ਵਾ ਉਦੋਂ ਤੁਹਾਡੇ ਦਿਮਾਗ ਸਿਰ ਦੁਖਦਾ ਸਭ ਕੁਝ ਹੁੰਦਾ। ਟਰੈਪਸ ਆਰ ਵੈਰੀ ਵੈਰੀ ਇੰਪੋਰਟੈਂਟ। ਕਈ ਲੋਕ ਜਿਹੜੇ ਪ੍ਰੋਪਰ ਵਰਕਆਊਟ ਨਹੀਂ ਕਰਦੇ ਉਹ ਜਦੋਂ ਚੈਸਟ ਲਾਉਣੀ ਹੁੰਦੀ ਆ, ਸ਼ੋਲਡਰ ਲਾਉਣੀ ਹੁੰਦੀ ਆ, ਬੈਕ ਲਾਉਣੀ ਹੁੰਦੀ ਆ, ਮੱਲੀ ਟਰੈਪ ਵਿੱਚ ਐਡ ਕਰ ਦਿੰਦੇ ਆ। ਤੇ ਕਈ ਤੁਸੀਂ ਦੇਖੋਗੇ ਜਿਨ੍ਹਾਂ ਦੇ ਮੋਢੇ ਛੋਟੇ ਹੁੰਦੇ ਟਰੈਪ ਬਹੁਤ ਵੱਡੇ ਹੁੰਦੇ ਆ, ਉਹਨਾਂ ਹੁੰਦਾ ਕਿ ਯਾਰ ਨੋ ਤੁਸੀਂ ਐਕਸਰਸਾਈਜ਼ ਗਲਤ ਲਾਉਂਦੇ ਸੀ ਤਾਂ ਤੁਹਾਡੇ ਟਰੈਪ ਵੱਡੇ ਹੋਏ ਹੋਏ। ਸੋ ਟਰੈਪਸ ਆਰ ਵੈਰੀ ਵੈਰੀ ਇੰਪੋਰਟੈਂਟ। ਵੈਰੀ ਪ੍ਰੋਨ ਟੂ ਲਾਈਕ ਉਹ ਜਲਦੀ ਇੰਜਰਡ ਹੋ ਜਾਂਦੇ ਆ ਕਿਉਂਕਿ a lot of like anxiety, stress, nervousness, anxiety ਸਭ it stays on this area। ਤੇ ਮੈਨੂੰ ਲੱਗਦਾ ਕਿ ਉਹ ਵੀ ਰੀਜ਼ਨ ਹੋ ਸਕਦਾ ਹੈ ਸਟਾਰਟਿੰਗ ਤੋਂ ਮੈਂ ਜਦੋਂ ਨਰਵਸ ਹੁੰਦੀ ਹੋਣੀ ਆ ਉਦੋਂ ਠੰਡੇ ਢਾਬੇ 'ਚ ਬੈਠਿਆ ਕਰੋ। I know it's hard, but I see your stories. I'm like, oh, I don't know how you do it. It's so hard. No, ਮੈਂ ਹੁਣ ਜਿਵੇਂ ਕਹਿ ਲਓ ਬਾਣੀ ਬਹੁਤ ਹੈਲਪ ਕਰਦੀ ਆ। Yes. ਜਦੋਂ ਮੈਂ ਬਹਿਣਾ ਹੁੰਦਾ ਟੱਬ 'ਚ ਮੈਂ ਕੁਛ ਹੀ ਦੀਵਾਦ ਲਾਈ ਹੁੰਦੀ ਆ ਤੇ ਮੇਰੇ ਦਿਮਾਗ ਚੱਲਦਾ ਹੁੰਦਾ ਕਿ ਆਹ ਕਿੰਨੀਆਂ ਚੀਜ਼ਾਂ 'ਚੋਂ ਨਿਕਲਿਆ ਬੰਦਾ ਜਿਨ੍ਹਾਂ ਦੀ ਆਵਾਜ਼ਾਂ ਚੱਲਦੀਆਂ ਤੇ ਮੈਂ ਠੰਡੇ ਜਿਹੇ ਪਾਣੀ 'ਚ ਨਹੀਂ ਬਹਿ ਸਕਦਾ। You're right. All mental. Yeah. Right. ਸੋ ਮੈਂ ਲਿਟਰਲੀ ਜੇ ਤੁਸੀਂ ਦੇਖੋ ਮੈਂ ਜ਼ੋਨਡ ਆਊਟ ਹੋਇਆ ਹੁੰਦਾ ਪਾਣੀ 'ਚ ਬਹਿ ਕੇ ਨਾ। Yeah, you don't feel anything else when you are ਮੈਂ ਜੋ ਨਿਕਲ ਜਾਂਦਾ ਪਾਣੀ 'ਚੋਂ ਇੱਕ ਵਾਰੀ ਉਦੋਂ ਮੈਨੂੰ ਬਹੁਤ ਠੰਡ ਲੱਗਦੀ ਆ, ਪਰ ਜਦੋਂ ਮੈਂ ਵਿੱਚ ਬੈਠਾ ਹੁੰਦਾ ਮੇਰਾ ਦਿਮਾਗ ਉਹ ਯਾਨੀ ਕਿ ਪਹਿਲਾਂ ਤੁਹਾਨੂੰ ਠੰਡ ਫੀਲ ਹੁੰਦੀ ਆ, ਬਾਅਦ 'ਚ ਇਟ ਫੀਲਸ ਲਾਈਕ ਬਰਨਿੰਗ। Yeah, like it's like ਸੁੰਨ ਹੋ ਜਾਂਦੇ। ਹਾਂ ਸੁੰਨ ਹੋ ਜਾਂਦਾ। ਨਹੀਂ ਸੁੰਨ ਤੋਂ ਬਾਅਦ ਇੱਕ ਠੰਡ ਹੁੰਦੀ ਆ, ਠੰਡ ਤੋਂ ਬਾਅਦ ਸੁੰਨ ਹੁੰਦਾ, ਉਸ ਤੋਂ ਬਾਅਦ ਤੁਹਾਨੂੰ ਬਰਨ ਫੀਲ ਹੁੰਦਾ। ਸੋ ਜਦੋਂ ਤੁਸੀਂ ਨਿਕਲਣਾ ਜਿੱਥੇ ਤਾਂ ਪਾਣੀ ਹੁੰਦਾ ਬੋਡੀ ਰੈਡ ਹੋਈ ਹੁੰਦੀ ਆ ਉੱਥੇ। ਰਾਈਟ ਇਟਸ ਅਗੇਨ ਸਰੀਰ ਜਿੰਨਾ ਸੁੱਖ ਪਾਉਂਦਾ ਉਹ ਤੋਂ ਵੱਧ ਸੁੱਖ ਚਾਹੁੰਦਾ। ਜਿੰਨਾ ਇਹਨੂੰ ਦੇਈ ਜਾਓਗੇ ਇਹਨੇ ਵੱਧ ਤੋਂ ਵੱਧ ਮੰਗੀ ਜਾਣਾ। ਰਾਈਟ ਸੋ choose to put yourself into uncomfortable situations on your own ਕਿਉਂਕਿ ਜਿੱਦਣ uncomfortable situation ਨੇ ਆ ਕੇ ਤੁਹਾਨੂੰ ਫੜਿਆ ਉਦਾਂ ਤੋਂ ਤੁਹਾਡੇ ਤੋਂ ਨਿਕਲਣਾ ਔਖਾ ਹੋ ਜਾਣਾ। 100%. Right? Because you're not ready. Yeah. So ਠੰਡੇ ਪਾਣੀ 'ਚ ਬੈਠਿਆ ਕਰੋ। I'll definitely try doing that. No, but you know like I love this conversation, right? ਕਿਉਂਕਿ ਆਈ ਫੀਲ ਲਾਈਕ ਕਿਸੇ ਨਾ ਕਿਸੇ ਨੂੰ ਤਾਂ ਗੱਲ ਕਰਨੀ ਪਊਗੀ ਇਸ ਚੀਜ਼ ਬਾਰੇ, ਹੈ ਨਾ। ਸਿੱਖੀ ਨੂੰ ਮੈਜੋਰਿਟੀ ਆਫ ਦਾ ਪੀਪਲ ਕੱਟੜਵਾਦ ਵੱਲ ਲੈ ਕੇ ਜਾਂਦੇ ਆ ਬਹੁਤ। ਵੈਨ ਆਈ ਥਿੰਕ ਸਿੱਖੀ ਇਜ਼ ਵੈਰੀ ਇੰਸਪਾਇਰਿੰਗ, ਵੈਰੀ ਮੋਟੀਵੇਸ਼ਨਲ, very strong. We have like a very versatile background ਜਿੱਥੇ ਆਪਾਂ ਬਹੁਤ like ਸੌਫਟ ਵੀ ਚੱਲੇ ਆ। ਦੈਨ ਜਦੋਂ ਵਾਰ ਦੀ ਵਾਰੀ ਆਈ ਆਪਾਂ ਵਾਰ ਵੀ ਫੁੱਲ ਔਨ ਕੀਤਾ ਹੈ। ਰਾਗ ਵੀ ਨੇ, ਬਾਣੀ ਵੀ ਆ, ਸ਼ਸਤਰ ਵੀ ਨੇ, ਕਦਮਾਤਾਂ ਵੀ ਨੇ, ਸਭ ਕੁਛ ਆ। ਰਾਈਟ ਪਰ ਕੱਟੜਵਾਦ ਨਾ ਕਦੇ ਇੱਕ ਇਮੇਜ ਬਣਾ ਦਿੰਦਾ। ਇਟਸ ਸੱਚ ਅ ਬਿਊਟੀਫੁਲ ਥਿੰਗ ਜਿਹੜੇ ਤੁਸੀਂ ਐਕਚੁਅਲ 'ਚ ਇਕੱਲਾ ਪਾਠ ਨਹੀਂ ਪੜ੍ਹਦੇ, ਬਾਣੀ ਦੀ ਕਥਾ ਵੀ ਸੁਣਦੇ ਹੋ। ਰਾਈਟ ਛੋਟੇ ਹੁੰਦੇ ਤੋਂ ਜਪਜੀ ਸਾਹਿਬ ਸਾਡੇ ਘਰੇ ਚੱਲਦਾ। ਮੈਂ ਰੀਸੈਂਟਲੀ 2 ਸਾਲ ਪਹਿਲਾਂ ਜਪਜੀ ਸਾਹਿਬ ਦੀ ਕਥਾ 2-3 ਵਾਰੀ ਸੁਣੀ ਆ। ਕਲੈਰਿਟੀ ਹੁੰਦੀ ਹੈ ਕਿਤੇ ਦਿਮਾਗ 'ਚ ਛੱਡ ਗੱਲਾਂ ਤੋਂ। Like even if you understand one ਪੰਕਤੀ ਪਹਿਲੀ ਪੌੜੀ ਦਾ ਪਾਠ ਮੂਲ ਮੰਤਰ ਦੀ ਸਮਝ ਲਓ। Exactly. ਹਰੇਕ ਚੀਜ਼ 'ਚ ਗਾਂ ਦੀ ਗਾਂ, ਗਾਂ ਦੀ ਗਾਂ, ਗਾਂ ਦੀ ਗਾਂ। ਇਟਸ ਬੇਅੰਤ ਵਾਹਿਗੁਰੂ। It's so good and it was so good to talk to you today. Thank you so much. ਬਾਬਾ ਜੀ ਮਿਹਰ ਕਰਨ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ। ਗੱਲਾਂ ਸੱਚੀ ਬਹੁਤ ਨੇ ਬਟ ਆਈ ਜਸਟ ਵਾਂਟਡ ਟੂ ਕੀਪ ਦਾ ਫਰਸਟ ਵਨ ਵੈਰੀ ਸਵੀਟ ਐਂਡ ਸ਼ਾਰਟ। ਰਾਈਟ ਐਂਡ ਆਈ ਹੋਪ ਤੁਹਾਨੂੰ ਦੇਖ ਕੇ ਹੋਰ ਕੁੜੀਆਂ ਅਤੇ ਮੁੰਡੇ ਵੀ ਇੰਸਪਾਇਰ ਹੋਣ। ਰਾਈਟ ਕਿ ਆਪਣੇ ਆਪ ਨੂੰ ਆਪਣੇ ਆਪ ਵਰਗਾ ਬਣ ਕੇ ਕੈਰੀ ਕਰਨ 'ਚ ਕੋਈ ਸ਼ਰਮ ਨਹੀਂ ਹੁੰਦੀ। ਰਾਈਟ ਕੌਮਾਂ ਬੰਦੇ ਉਦੋਂ ਹੀ ਅੱਗੇ ਨਿਕਲਦਾ ਜਦੋਂ ਆਪਣਾ ਪਿਛੋਕੜ ਨਾਲ ਲੈ ਕੇ ਚੱਲਦੇ ਆ। Definitely. You stand up. Yeah. ਦਾਦੇ ਪੜਦਾਦਿਆਂ ਨੂੰ ਭੁੱਲ ਕੇ ਬੰਦਾ ਕਦੇ ਵੀ ਪਿਓ ਦਾ ਨਹੀਂ ਬਣਦਾ। Right? So we have to start. ਮੈਂ ਨਹੀਂ ਕਹਿੰਦਾ go 100%. Yeah, just start somewhere. Start ਹੁੰਦੀ ਆ। Yeah, sit in the car. Yeah. Try to open the door. Yeah, exactly. Try to open the door. Go to the car. Just take that initiative. Try to go to gym. If you can't work out, just go there. Spend 15 minutes on treadmill. Most of them, people who are doing gym from a while, they're the best and most kind people. ਦੇਖਣ ਨਾਲੋਂ ਬੜੇ ਲਾਈਕ ਲੱਗਦਾ ਕਿ ਇਹ ਜੈਕਟ ਹੈ ਮੈਨੂੰ ਜੱਜ ਕਰੂਗਾ, but those are the people that are the nicest one. Just
ask for it. Just go ask them, I'm new here. ਇੱਕ ਨਾ ਹੋਰ ਚੀਜ਼ ਮੈਂ ਰੀਸੈਂਟਲੀ ਕਰਨੀ ਸ਼ੁਰੂ ਕੀਤੀ ਆ ਤਾਂ ਪਿਛਲੇ 2-3 ਦਿਨਾਂ ਤੋਂ ਨਹੀਂ ਹੋਈ. When you see something good, a guy or girl, ਉਹਨਾਂ ਦੇ ਕੰਪਲੀਮੈਂਟ ਆ ਜਿਹੜੇ ਆਪਣੇ ਦਿਲ 'ਚ ਨਾ ਰੱਖ ਲਿਆ ਕਰੋ. Give it to them, right? ਮੈਂ ਸਾਨੂੰ ਜਿਮ 'ਚ ਕੋਈ ਮੁੰਡਾ ਕੁੜੀ I feel ਕਿ they are looking good, I go up to them like ਵੀਰੇ ਬਹੁਤ ਸੋਹਣਾ ਲੱਗਦਾ ਤੂੰ. It comes back. Right? The energy is fresh. ਪਰਮੀਸ਼ ਬਾਈ ਨੇ ਮੈਨੂੰ ਕੰਪਲੀਮੈਂਟ ਦਿੱਤੇ, right? And I was literally in tears. ਨਿਕਲੇ ਨਹੀਂ ਮੇਰੇ ਮੂੰਹ ਚੋਂ, but he was like ਕਹਿੰਦਾ I choose to do a podcast with you because you're such a genuine guy. ਕਹਿੰਦਾ ਕਿ you have a daughter, you are married, you know, like you're still doing your struggle, you're not stopping. ਤੂੰ ਪਹਿਲਾਂ ਵੀ ਵਰਕਆਊਟ ਕਰਦਾ ਸੀ, ਤੂੰ ਹੁਣ ਵੀ ਕਰਦਾ, ਤੂੰ ਇਹਨੂੰ ਨੈਕਸਟ ਲੈਵਲ ਤੇ ਲੈ ਕੇ ਜਾ ਰਿਹਾ. So I really appreciate that. I was like, at that point I was like, podcast ਬੰਦ ਕਰ ਦੋ ਇੱਥੇ, you're done, accomplish ਹੋ ਗਿਆ. But it's a journey. It's not that ਕਿ ਇੱਕ podcast ਹੋ ਗਿਆ ਤੇ ਹਾਂ ਮੈਂ ਜਿੱਤ ਗਿਆ, ਨਹੀਂ. It's about spreading the message. It's about spreading positiveness. It's about being a better version of yourself, not just today, but improve every day. ਬਾਬਾ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ. ਅੱਜ ਆਉਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ. ਥੈਂਕ ਯੂ. ਫਿਊਚਰ 'ਚ ਆਪਾਂ ਇੱਕ ਪੋਡਕਾਸਟ ਹੋਰ ਕਰਾਂਗੇ ਤੁਹਾਡੇ ਕੰਪੀਟੀਸ਼ਨ ਤੋਂ ਬਾਅਦ. ਡੈਫੀਨਿਟਲੀ. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ.